सम्मान योग सत्संगत गुरु रूप खालसा साहिब जीओ वाहिगुरु जी का खालसा वाहिगुरु जी की फतेह। सो बेनती है कि दास नूं इस प्रदेश कैनेडा विखे या अमेरिका विखे आपसिक संतान के दर्शन मेले करन दा सुभाग कदे कदे प्राप्त हुंदा है। सो इस बार भी दास नाल विचार टोरंटो तो सिन्हा ने की कि जथेदार साहब आप साडे प्रोग्राम ते पहुँच सकते हो। दास ने बेनती की कि हाँ जी सतगुरु कृपा करन ते मैं जरूर दर्शन करांगा। सो कुछ दिन उत्थे संतां दे दर्शन मेले कीते, यथाशक्त कीर्तन अते थोड़ा बहुत विचार दा प्रोग्राम सतगुरां दी कृपा सहित अपनाया। कल दे रोज़ जो होप विखे रहाओ कैंप चल रहा है, शायद अज उहदी भी समाप्ति है। राती दर्शन मेला करन दा सुभाग दास नूं सिंघा दे नाल उत्थे भी करन दा वडभागा समां प्राप्त होया। अज साडे साहिब सिंह जी, नाम तां गुर शरण सिंह है पर आम प्रचलित ते साहिब सिंह जी चलदा है, इहनां ने दस्सिया कि इत्थे अपना मिशन विच संगत वालों सत्कारयोग गुरमुख प्यारे आनंद सेव गुरु घर के मलक साहिब जड़े नाल संगतां दे सहयोग सदका ये सारा प्रोग्राम उत्थे भी वड्डी पद्धर ते खालसा हाई स्कूल विच अते शायद उसे दी शाखा ये भी होगी। सो दास अति खुश नसीब है कि जो आप जी के दर्शन मेले किए हैं। सो दास कोई बहुता अखरी बोध या पढ़ाई जड़ी है वो बहुती तो नहीं मिली, शायद प्राइमरी स्कूल तो एक डेढ़ साल वाद दास ने खालसा स्कूल विच बटाला शहर विखे थोड़ा बहुता ये अखरी बोध वर्णात्मिक प्राप्त किया। सो जो ब्रह्म विचार है इहदी तां रूपरेखा ही बड़ी लंबी चौड़ी है पर दो प्रमुख बोध हैं वर्णात्मक ते तुन आत्मिक। वर्णात्मक आप जानते हो जिवें अखरी बोध अखरी ज्ञान, तुन आत्मिक अनुभवी ज्ञान। सो सतगुरों की महिमा, परमेश्वर की महिमा, गुरु की बाणी की महिमा, गुरु के शब्द की महिमा कथन तो अकथ है, कहण तो अगोचर है, लिखण तो न्यारी है, पर फिर भी चलते संसार विच वर्णात्मक बोध जो है अखरी ज्ञान इहदी बड़ी वड्याई है जिस दे नाल सारे साडे संसारक कार्य चलते हैं ते नाल दी नाल अनुभवी ज्ञान वर्णात्मिक ज्ञान या शरीरक मिलाप एक टाइम दे पाबंद है। तुनात्मिक मिलाप आत्मिक मिलाप इहदी कोई सीमा नहीं, शरीरक मिलाप की सीमा टाइम नाल साडा परिवारक रिश्ता बनता है या गुरु साहिबान का जो परिवार धन धन गुरु गोबिंद सिंह गुरु नानक देव माता साहिब कौर जी का जो परिवार है इसका भी मिलाप ये तुनात्मिक नाल ही जुड़ता है। सो ये मिलाप खालसे का या सुरत शब्द का मिलाप इहदी सीमा नहीं, जे हो गया है बस हो गया। सो बड़ी खुशी हुंदी है, पता है आप सारे जानते हो जिवें अज भारत विच या हिंदुस्तान विच जिस तरह का चल रहा प्रोग्राम या पिछले समय विच भी जो चलता आ रहा है
ਠੀਕ ਹੈ, ਪਰਮੇਸ਼ੁਰ ਦਾ ਹੁਕਮ ਹੀ ਹੈ, ਕਿਉਂਕਿ ਹੋਵੇ ਸੋ ਜੋ ਕਰੇ ਪਿਦਾਤਾ, ਬਿਨਾਂ ਹੁਕਮ ਇੱਕ ਚੁਲੇ ਨਾ ਪਾਤਾ। ਉਸ ਦੇ ਹੁਕਮ ਵਿੱਚ ਹੀ ਸਭ ਕੁਝ ਚੱਲ ਰਿਹਾ, ਪਰ ਜੇ ਚੰਗੀ ਤਰ੍ਹਾਂ ਵਾਚਿਆ ਜਾਵੇ ਤਾਂ ਖਾਲਸਾ ਪੰਥ ਅੱਜ ਠੀਕ ਹੈ, ਅਕਾਲ ਪੁਰਖ ਦੇ ਹੁਕਮ ਅਨੁਸਾਰ ਤਾਂ ਗੁਰੂ ਨਾਨਕ ਦੇ 10 ਜਾਮੇ ਤਾਰ ਕੇ ਜੋਤ ਤਾਂ ਇੱਕ ਹੀ ਹੈ, ਅਤੇ ਸਾਰਾ ਪ੍ਰੋਗਰਾਮ ਅਕਾਲ ਪੁਰਖ ਦਾ ਲਾਗੂ ਕੀਤਾ ਹੈ। ਅਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਖਾਲਸਾ ਪੰਥ ਸਾਜਿਆ ਹੈ, ਅਤੇ ਭਗਤੀ ਮਾਰਗ ਵਿੱਚ ਵੀ ਉਹਨਾਂ ਨੂੰ ਪਰਮੇਸ਼ੁਰ ਦੀ ਪ੍ਰਾਪਤੀ ਹੋਈ ਹੈ ਜਿਨ੍ਹਾਂ ਨੇ ਇਹ ਹਉਮੈ ਵਾਲਾ ਆਪਾ ਸਤਸੰਗਤ ਗੁਰੂ ਗ੍ਰੰਥ ਗੁਰੂ ਪੰਥ ਦੀ ਭੇਟ ਕੀਤਾ ਹੈ। ਇਹ ਭਗਤੀ ਭਾਵ ਮਿਲਾਪ ਹੈ, ਅਤੇ ਜੋ ਕਿਉਂਕਿ ਰਾਜ ਅਤੇ ਯੋਗ ਭਗਤੀ ਅਤੇ ਸ਼ਕਤੀ, ਇਕੱਲਾ ਰਾਜ ਇਕੱਲੀ ਸ਼ਕਤੀ ਜ਼ਾਲਮ ਹੋ ਬੀਤੀ ਹੈ, ਇਕੱਲੀ ਭਗਤੀ ਨੂੰ ਜ਼ਾਲਮ ਲੋਕ ਦਬਾ ਲੈਂਦੇ ਨੇ। ਮਹਾਰਾਜ ਜੀ ਨੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇੱਕ ਸੁਰ ਹੋਇਆ ਹੋਇਆਂ ਨੂੰ ਪਰਮੇਸ਼ੁਰ ਨੇ ਹੁਕਮ ਲਾਇਆ ਕਿ ਤੁਸੀਂ ਮੇਰਾ ਪ੍ਰੋਗਰਾਮ, ਬੜੇ ਪੈਗੰਬਰ ਅਵਤਾਰ ਇਕੱਲੇ ਹਨ 75 ਨਾਟਕ ਵਿੱਚ, ਆਪ ਸਾਰੇ ਭਲੀ ਭਾਂਤ ਜਾਣਦੇ ਹੋ, ਪਰ ਉਹਨਾਂ ਨੇ ਕੋਈ ਨਾ ਕੋਈ ਛਾਪ ਆਪਣੀ ਲਾ ਦਿੱਤੀ, ਜੋ ਮੇਰਾ ਪ੍ਰੋਗਰਾਮ ਸੀ ਉਹਨੂੰ ਥੋੜ੍ਹਾ ਬਹੁਤਾ ਰੱਦੋ ਬਦਲ ਕੀਤਾ। ਸੋ ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਭੇਜਦੇ ਹਾਂ ਕਿ ਤੁਸੀਂ ਮੇਰਾ ਪ੍ਰੋਗਰਾਮ ਜਾ ਕੇ ਲਾਗੂ ਕਰੋ, ਅਤੇ ਜੋ ਅਕਾਲ ਪੁਰਖ ਦਾ ਸਰਗੁਣ ਸਰੂਪ ਹੈ ਉਹਦਾ ਪ੍ਰਕਾਸ਼ ਕਰੋ, ਜੋ ਇਹ ਸਰੂਪ ਧੁਰ ਦੀ ਬਾਣੀ ਧੁਰਦਾ ਹੈ, ਖਾਲਸਾ ਹੀ ਸਰੂਪ ਸਿੱਧਾ, ਜਿਸਦਾ ਸਾਰਾ ਸੰਬੰਧ ਅਕਾਲ ਪੁਰਖ ਨਾਲ ਹੈ, ਗੁਰੂ ਕੀ ਬਾਣੀ ਨਾਲ ਹੈ। ਗੁਰੂ ਗ੍ਰੰਥ ਸਾਹਿਬ ਅਤੇ ਗੁਰੂ ਪੰਥ, ਇਹ ਦੋ ਸਾਡੇ ਪ੍ਰਮੁੱਖ ਸਾਡੀ ਟੇਕ ਦੇ ਆਧਾਰ ਹਨ। ਸੋ ਮਹਾਰਾਜ ਜੀ ਨੇ ਵੱਡੀ ਕਿਰਪਾ ਕੀਤੀ ਹੈ। ਠੀਕ ਹੈ, ਸਮਾਂ ਆਪਣਾ ਰੰਗ ਦਿੰਦਾ ਆ ਰਿਹਾ, ਸਦਾ ਜੁਗਨ ਕੀ ਚੌਕਰੀ ਫਿਰਾਈ ਫਿਰਤ ਹੈ। ਸਤਯੁਗ ਵਿੱਚ ਚਾਰੇ ਪੈਰ ਧਰਮ ਦੇ ਸਨ, ਤ੍ਰੇਤੇ ਇਕਲ ਕਿੰਨੀ ਦੂਰ, ਦੁਆਬਰ ਦੋਏ ਪੈਰ ਧਰਮ ਦੇ, ਦੋਏ ਪਾਪ ਅਨਿਆਏ ਦੇ। ਕਲਯੁਗ ਇੱਕ ਪੈਰ ਸੱਚ ਧਰਮ ਦਾ, ਅਤੇ ਇਹ ਆਪਣਾ ਤਿੰਨ ਪੈਰ ਪਾਪ ਅਨਿਆਏ ਦੇ। ਅਤੇ ਆਪ ਨੂੰ ਪਤਾ ਹੀ ਹੈ ਕਿ ਵੋਟਾਂ ਦਾ ਰਾਜ ਹੈ, ਅਤੇ ਜਿੱਧਰ ਤਿੰਨ ਹੋ ਜਾਣ ਉੱਧਰ ਫਿਰ ਆਪ ਜਾਣਦੇ ਹੀ ਹਾਂ। ਸੋ ਇਹ ਮਹਾਰਾਜ ਧੰਨ ਗੁਰੂ ਨਾਨਕ ਨਿਰੰਕਾਰ ਸੱਚੇ ਪਾਤਸ਼ਾਹ, ਆਪ ਨਾਰਾਇਣ ਕਲਾ ਤਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਜਿਨ੍ਹਾਂ ਦੀ ਕਿਰਪਾ ਜਿਨ੍ਹਾਂ ਦੀ ਬਦੌਲਤ ਚਾਰੇ ਪੈਰ ਧਰਮ ਦੇ ਪੂਰੇ ਹੋ ਗਏ ਹਨ। ਠੀਕ ਹੈ, ਪਰਮੇਸ਼ੁਰ ਬੜਾ ਦਿਆਲੂ ਹੈ, ਉਹ ਕਿਸੇ ਦੀ ਕੀਤੀ ਕਿਰਤ ਨੂੰ ਐਵੇਂ ਨਹੀਂ ਪਾਸੇ ਕਰਦਾ, ਜੋ ਕਿਸੇ ਦੀ ਕਮਾਈ ਆਦਿ ਕਾਲ ਤੋਂ ਸਾਰਿਆਂ ਦੀ ਝੋਲੀ ਵਿੱਚ ਪਾਉਂਦਾ, ਕਿਉਂਕਿ ਉਹਨੂੰ ਕੋਈ ਤੌਖਲਾ ਨਹੀਂ ਕਿ ਮੇਰੀ ਸਟੇਜ ਨੂੰ ਕੋਈ ਸਾਂਭ ਲਵੇਗਾ। ਉਹਦੇ ਦਾਸ ਤਾਂ ਬੇਅੰਤ ਹਨ, ਬੇਅੰਤ ਹੁੰਦੇ ਰਹਿਣਗੇ, ਸ਼ਰੀਕ ਬਣਦੇ ਆਏ ਹਨ ਆਦਿ ਕਾਲ ਤੋਂ, ਕਦੇ ਹਰਨਾਕਸ਼, ਕਦੇ ਔਰੰਗਜ਼ੇਬ, ਕਦੇ ਕੰਸ, ਕਦੇ ਕੋਈ ਅੱਜ ਵੀ। ਪਰ ਜੋ ਪ੍ਰੋਗਰਾਮ ਅਕਾਲ ਪੁਰਖ ਦਾ ਇਨ ਬਿਨ ਹੈ, ਉਹਦਾ ਮਦਈ, ਉਹਦਾ ਜਾਗਸ਼ੀਨ ਖਾਲਸਾ ਪੰਥ ਅਤੇ ਗੁਰੂ ਗ੍ਰੰਥ ਸਾਹਿਬ ਸਾਰੀ ਮਾਨਵਤਾ ਦੇ ਸਾਂਝੇ ਅਤੇ ਸਾਰਿਆਂ ਨੂੰ ਸਾਂਝੀ ਪੰਗਤ ਸੰਗਤ ਮਹਾਰਾਜ ਜੀ ਨੇ ਬਖਸ਼ੀ। ਚੌਵਾਂ ਵਰਨਾਂ ਤੋਂ ਇੱਕ ਵਰਨ ਜੋ ਅਕਾਲ ਪੁਰਖ ਦਾ ਸਿੱਧਾ ਹੈ ਉਹ ਸੁਭਾਇਮਾਨ ਕੀਤਾ, ਬ੍ਰਹਮ ਅਤੇ ਛਤਰੀ ਅਤੇ ਵੈਸ਼ ਅਤੇ ਸ਼ੂਦਰ ਇੱਕ ਗੁਰਮੁਖ ਵਿੱਚ ਸਾਰੇ ਸਕਾਰਾਤਮਕ ਕੀਤੇ ਅਤੇ ਮਰਿਆਦਾ ਚਲਾਈ, ਅਤੇ ਭਗਤੀ ਭਾਵ ਵਿੱਚ ਵੀ ਉਹਨਾਂ ਨੂੰ ਸੱਚ ਦੀ ਪਰਮੇਸ਼ੁਰ ਦੀ ਪ੍ਰਾਪਤੀ ਹੋਈ ਜਿਨ੍ਹਾਂ ਨੇ ਇਹ ਆਪਾ ਸਤਸੰਗਤ ਗੁਰੂ ਮਹਾਰਾਜ ਦੀ ਭੇਟ ਕੀਤਾ। ਇੱਥੇ ਸ਼ਕਤੀ ਹੈ, ਸ਼ਕਤੀ ਵਿੱਚ ਪਹਿਲਾਂ ਹੀ ਉੱਥੇ ਤਾਂ ਬਾਬਾ ਲਹਿਣਾ ਜੀ ਭੇਟ ਹੋਏ,
ਤੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣਾ ਅੰਗ ਰੱਖ ਕੇ, ਆਪਣੀ ਆਤਮਾ ਰੱਖ ਕੇ ਬਾਬਾ ਲਹਿਣਾ ਜੀ ਨੂੰ ਗੁਰੂ ਅੰਗਦ ਦੇਵ ਸਾਹਿਬ ਸਥਾਪਿਤ ਕਰਕੇ ਨਮਸਕਾਰ ਕੀਤੀ, ਪ੍ਰਦਖਣਾ ਲਈਆਂ। ਇੱਥੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਕਤੀ ਦਾ ਸੁਮੇਲ ਕਰਵਾ ਰਹੇ ਹਨ, ਮੀਰੀ ਪੀਰੀ ਦਾ ਸਿਧਾਂਤ ਜੋ ਗੁਰੂ ਹਰਗੋਬਿੰਦ ਸਾਹਿਬ ਜੀ ਲੈ ਕੇ ਆਏ ਹਨ, ਉਸ ਨੂੰ ਸਕਾਰ ਆਤਮਿਕ ਕਰਦਿਆਂ ਹੋਇਆਂ ਪਹਿਲਾਂ ਮੰਗੀ ਇਹ ਟਾਰਗੇਟ ਇਹ ਰੱਖਿਆ, ਜਾਓ ਤਾਂ ਪ੍ਰੇਮ ਖੇਲਣ ਕਾ ਜਾਓ, ਸਿਰ ਤਰ ਤਲੀ ਗਲੀ ਮੇਰੀ ਆਓ। ਜੇ ਭਾਈ ਇਸ ਪ੍ਰੇਮ ਦੀ ਲੋੜ ਹੈ ਤਾਂ ਮਾਰਗ ਹੈ ਇਹ। ਸੋ ਗੁਰੂ ਕੇ ਪਿਆਰੇ ਸ਼੍ਰੋਮਣੀ ਭਗਤ ਪਰਮੇਸ਼ਰ ਦੇ ਪਿਆਰੇ ਪੰਜ ਸਿੰਘ ਸਾਹਿਬਾਨ ਮਹਾਰਾਜ ਜੀ ਦੇ ਹਜ਼ੂਰ ਆਏ ਅਤੇ ਸਿਰ ਭੇਟ ਕਰਕੇ ਸਤਿਗੁਰੂ ਮਹਾਰਾਜ ਜੀ ਦੇ ਦਰ 'ਤੇ ਪ੍ਰਵਾਨ ਹੋਏ। ਅਤੇ ਫਿਰ ਮਹਾਰਾਜ ਜੀ ਨੇ ਜਿਹੜੀ ਦਾਤ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਾਬਾ ਲਹਿਣਾ ਜੀ ਨੂੰ ਬਖਸ਼ਿਸ਼ ਕੀਤੀ, ਉਹ ਸੰਗਤ ਰੂਪ ਵਿੱਚ ਵਿਅਕਤੀਗਤ ਪ੍ਰੋਗਰਾਮ ਨੂੰ 10 ਜਾਮੇ ਨਿਭਾ ਕੇ ਮਹਾਰਾਜ ਜੀ ਨੇ ਸੰਗਤ ਰੂਪ ਨੂੰ ਸਮਾਜਿਕ ਪੱਖ ਨੂੰ ਲਿਆਂਦਾ ਅੱਗੇ, ਅਤੇ ਸੱਚ ਦੀ ਪੰਚਾਇਤ ਜਿਹੜੀ ਜੁਗੋ ਜੁਗ ਸਲਾਮਤ ਰਹਿਣੀ ਹੈ ਉਹ ਸਾਜੀ। ਅਤੇ ਇਸ ਪੰਚਾਇਤ ਦੇ ਮੈਂਬਰ ਦਇਆ ਧਰਮ ਹਿੰਮਤ ਬਲ ਇਕੱਲੀ ਦਇਆ ਨੂੰ ਜਾਬਰ ਲੋਕ ਕੁਚਲ ਦਿੰਦੇ ਹਨ, ਅਤੇ ਧਰਮ ਇਹਨਾਂ ਦੋਵਾਂ ਨੂੰ ਇਕੱਤਰ ਕੀਤਾ। ਫਿਰ ਹਿੰਮਤ ਬਲ ਤੋਂ ਬਿਨਾਂ ਇਹ ਦੋਵਾਂ ਚੀਜ਼ਾਂ ਜਿਹੜੀਆਂ ਹਨ, ਦਇਆ ਅਤੇ ਧਰਮ, ਇਹਨਾਂ 'ਤੇ ਵੀ ਸਮਾਂ ਜਾਂ ਕਾਲ ਹਾਵੀ ਹੋ ਜਾਂਦਾ। ਬਲ ਹਿੰਮਤ ਮਹਾਰਾਜ ਅਕਾਲ ਪੁਰਖ ਨੇ ਭੇਜੀ, ਫਿਰ ਇਹ ਇਹਨਾਂ ਤਿੰਨਾਂ ਚੀਜ਼ਾਂ ਨੂੰ ਸੰਪਟ ਕਰਨ ਵਾਲੇ ਭਾਈ ਸਾਹਿਬ ਗੁਰਮੁਖ ਪਿਆਰੇ ਬਾਬਾ ਮੋਹਕਮ ਸਿੰਘ ਜੀ ਆਏ। ਫਿਰ ਇਹ ਗੁਰਮਤ ਦਾ ਮੰਦਰ ਜੋ ਆਖਰੀ ਸਿਖਰਾਂ 'ਤੇ ਪਹੁੰਚਿਆ ਸੀ, ਇਸ ਨੂੰ ਕਲਸ਼ ਸਜਾਉਣ ਨਿਮਿਤ ਫਿਰ ਮਹਾਰਾਜ ਜੀ ਨੇ ਬੇਨਤੀ ਕੀਤੀ 5ਵੀਂ ਵਾਰ ਕਿ ਆਏ ਕੋਈ ਪਰਮੇਸ਼ਰ ਦਾ ਪਿਆਰਾ ਇਸ ਸਾਲ ਦੇ ਪ੍ਰੋਗਰਾਮ ਵਿੱਚ ਆਪਣਾ ਸੀਸ ਭੇਟ ਕਰੇ। ਸਾਹਿਬ ਰਾਮ ਜੀ ਆਏ ਅਤੇ ਮਹਾਰਾਜ ਜੀ ਨੇ ਖਾਲਸਾ ਪੰਥ ਸਾਜਿਆ, ਪੰਜ ਧਰਮੀ ਪੁਰਸ਼ਾਂ ਦੀ ਪੰਚਾਇਤ ਸਾਜੀ। ਅਤੇ ਫਿਰ ਜਿਵੇਂ ਬਾਬਾ ਲਹਿਣਾ ਜੀ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਦਾਤ ਬਖਸ਼ੀ, ਇਸ ਤਰ੍ਹਾਂ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਸਿਰ ਲੈ ਕੇ ਫਿਰ ਦੇ ਕੇ ਫਿਰ ਉਹਨਾਂ ਤੋਂ ਆਪ ਮਹਾਰਾਜ ਗੋਬਿੰਦ ਰਾਏ ਤੋਂ ਅੰਮ੍ਰਿਤ ਦੀ ਦਾਤ ਖੰਡੇ ਦੀ ਪਹੁਲ ਲੈ ਕੇ ਗੋਬਿੰਦ ਸਿੰਘ ਸੱਜੇ। ਤਾਂ ਜਿਵੇਂ ਭਾਈ ਗੁਰਦਾਸ ਜੀ ਨੇ ਫਰਮਾਇਆ ਕਿ ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰਚੇਲਾ, ਗੁਰੂ ਚੇਲੇ ਦਾ ਭੇਦ ਮਿਟਾ ਦਿੱਤਾ। ਅਤੇ ਖਾਲਸੇ ਵਿੱਚ ਕੋਈ ਭਿੰਨ ਭੇਦਤਾ ਨਾ ਰੱਖੀ, ਜਿਵੇਂ ਧੰਨ ਗੁਰੂ ਨਾਨਕ ਦੇਵ ਮਹਾਰਾਜ ਬਾਬਾ ਲਹਿਣਾ ਜੀ ਵਿੱਚ ਕੋਈ ਭਿੰਨ ਭੇਦਤਾ ਨਹੀਂ ਰੱਖੀ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਸਤਿਗੁਰੂ ਜੀ ਕਿਰਪਾ ਕਰਨ ਅਤੇ ਗੋਬਿੰਦ ਅਕਾਲ ਪੁਰਖ ਪਰਮੇਸ਼ਰ ਦੀ ਸਾਖਿਆਤਾ ਦਾ ਸਾਨੂੰ ਪਤਾ ਲੱਗਦਾ। ਸੋ ਵੱਡੇ ਭਾਗ ਹਨ ਜੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹ ਸਾਰਾ ਪ੍ਰੋਗਰਾਮ ਸੰਪੂਰਨ ਕੀਤਾ। ਪਤਾ ਚੱਲਦਾ ਮਹਾਂਪੁਰਸ਼ਾਂ ਤੋਂ ਕਈ ਬਚਨ ਲਿਖਤੇ ਹਨ, ਕਈ ਸੀਨਾ ਬਸੀਨਾ ਚੱਲਦੇ ਆ ਰਹੇ ਹਨ। ਜਦ 8 ਮਹੀਨੇ ਅਨੰਦਪੁਰ ਸਾਹਿਬ ਘੇਰਾ ਰਿਹਾ ਤਾਂ ਮਹਾਰਾਜ ਜੀ ਬੜਾ ਸੰਕਟਮਈ ਸਮਾਂ ਸੀ, ਵਿਦਾਵਾ ਵੀ ਸ਼ਹਿਦ ਲਿਖ ਕੇ ਦੇ ਦਿੱਤਾ ਬੜੇ ਬਲੀ ਸਿੰਘਾਂ ਨੇ, ਪਰਮੇਸ਼ਰ ਦਾ ਹੁਕਮ ਸੀ। ਸੋ ਮਹਾਰਾਜ ਜੀ ਨੇ ਉਸ ਵਕਤ ਵੀ ਕਿਹਾ ਸੀ ਸਿੰਘੋ ਅੰਮ੍ਰਿਤ ਛਕ ਲਿਆ ਹੈ ਅਤੇ ਅਕਾਲ ਪੁਰਖ ਸਰਬ ਵਿਆਪੀ ਹੈ, ਖਾਲਸਾ ਵੀ ਉਹਦਾ ਜਾਨਸ਼ੀਨ ਹੈ, ਉਹਦਾ ਉੱਤਰ ਅਧਿਕਾਰੀ ਹੈ। ਤੁਸੀਂ ਸਾਰੇ ਚੜ੍ਹਦੇ ਲਹਿੰਦੇ ਦੱਖਣ ਪਹਾੜ ਸਭ ਦਿਸ਼ਾਵਾਂ ਵਿੱਚ ਵਿਚਰੋ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਇਹ ਭਾਗ ਹਰਿਆ ਭਰਿਆ ਹੋਵੇਗਾ, ਅਕਾਲ ਪੁਰਖ ਦਾ ਪ੍ਰੋਗਰਾਮ ਵਿਸ਼ਵ ਵਿੱਚ ਵਰਤੇਗਾ। ਪਰ ਸਮਾਂ ਲੱਗਾ, ਸਾਡੀ ਜ਼ਿਆਦਾ ਮਿਲਾਪ ਜਿਹੜਾ ਸੀ ਉਹ ਪੰਜਾਬ ਦੀ ਧਰਤੀ ਵਿੱਚ, ਭਾਵੇਂ ਕਿ ਉਦੋਂ ਪੰਜਾਬ ਬਹੁਤ ਵੱਡਾ ਸੀ, ਉੱਥੇ ਰਹੀ, ਓਨੀ ਬਾਹਰ ਨਹੀਂ ਆਏ। ਸਤਿਗੁਰੂ ਮਹਾਰਾਜ ਜੀ ਨੇ ਕਿਰਪਾ ਕੀਤੀ, ਇਹ ਗੁਰੂ ਦੀਆਂ ਫੌਜਾਂ ਵਿਸ਼ਵ ਭਰ ਵਿੱਚ ਧੰਨ ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਲੰਗਰ ਸੱਚਾ ਸੌਦਾ ਸਾਰੇ ਦੇਸ਼ਾਂ ਵਿਦੇਸ਼ਾਂ ਵਿੱਚ ਚੱਲ ਰਿਹਾ। ਭੀਮ ਚੰਦ ਵਰਗੇ ਕਹਿੰਦੇ ਸਨ ਤੁਸੀਂ ਪ੍ਰਭੂ ਸਤਾ ਸਪੰਨ ਨਿਸ਼ਾਨ ਧੌਂਸੇ ਨਹੀਂ ਵਜਾ ਸਕਦੇ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕੁਰਬਾਨੀ ਦਾ ਸਦਕਾ ਮਹਾਰਾਜ ਜੀ ਨੇ ਸਾਰੇ ਵਿਸ਼ਵ ਵਿੱਚ ਅੱਜ ਨਗਾਰੇ
ਤੇ ਚੋਟਾਂ ਲੱਗ ਰਹੀ ਹੈ, ਨਿਸ਼ਾਨ ਸਾਹਿਬ ਝੁੱਲ ਰਹੇ ਨੇ, ਆਹ ਸਾਰੇ ਪ੍ਰੋਗਰਾਮ ਹੋ ਰਹੇ ਹਨ। ਮਾਤਾ ਸਾਹਿਬ ਕੌਰ ਜੀ ਦੇ ਵੀਰ ਸਪੁੱਤਰ ਵੀਰ ਸਪੁੱਤਰੀਆਂ ਗੁਰੂ ਦੀ ਮਰਯਾਦਾ ਵਿੱਚ ਚੰਗੀ ਵਿੱਦਿਆ ਚੰਗਾ ਪ੍ਰੋਗਰਾਮ ਲੈ ਕੇ ਇਹ ਪ੍ਰੋਗਰਾਮ ਨਿਭਾ ਰਹੇ ਹਨ। ਬਹੁਤ ਮਨ ਪ੍ਰਸੰਨ ਹੁੰਦਾ ਹੈ ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਦਾ ਦਰਸ਼ਨ ਮੇਲਾ ਕਰੀਦਾ ਜਾਈਦਾ ਹੈ, ਅਤੇ ਬਹੁਤ ਸ਼ੁਕਰਗੁਜ਼ਾਰ ਹੋਈਦਾ ਧੰਨ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ, ਅਕਾਲ ਪੁਰਖ ਦੇ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ। ਜਦੋਂ ਇਹ ਹਰਿਆ ਭਰਿਆ ਬਾਗ ਇਹ ਦਰਸ਼ਨ ਮੇਲਾ ਕਰਦੇ ਹਾਂ, ਬੇਸ਼ੱਕ ਕਈ ਤਰ੍ਹਾਂ ਦੇ ਉਤਰਾਅ ਚੜ੍ਹਾਅ ਅੱਜ ਪੰਜਾਬ ਜਾਂ ਇੰਡੀਆ ਵਿੱਚ ਆ ਰਹੇ ਹਨ, ਇੱਥੇ ਵੀ ਬਥੇਰਾ ਕੁਛ ਹੋ ਰਿਹਾ, ਪਰ ਵੱਡੇ ਭਾਗ ਗੁਰਮੁਖਾਂ ਦੇ ਹਨ, ਇਹਨਾਂ ਦੇਸ਼ਾਂ ਵਿੱਚ ਆ ਕੇ ਵੀ ਆਪਣੇ ਵਿਰਸੇ ਨਾਲ ਜੁੜੇ ਹਨ। ਸੋ ਗੁਰੂ ਪਿਆਰਿਓ ਦਾਸ ਜਿੰਨਾ ਚਿਰ ਮਰਜ਼ੀ ਵੀ ਬੇਨਤੀ ਕਰੀ ਜਾਏ, ਸਤਿਗੁਰਾਂ ਦੀ ਮਹਿਮਾ ਆਗਾਧ ਬੋਧ ਹੈ। ਦਾਸ ਨੂੰ ਇਹ ਵੀ ਪਤਾ ਨਹੀਂ ਕਿੰਨਾ ਕੁ ਸਮਾਂ ਇਹ ਪ੍ਰੋਗਰਾਮ ਹੈ। ਸੋ ਸੰਖੇਪ ਜੇ ਬਚਨ ਆਪ ਜੀ ਨਾਲ ਸਾਂਝੇ ਕੀਤੇ ਨੇ, ਹੋ ਸਕਦਾ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹਨ, ਆਪ ਸੰਗਤਾਂ ਬਖਸ਼ਣ ਯੋਗ ਹੋਈਆਂ ਭੁੱਲਾਂ ਦੀ ਖਿਮਾ ਕਰ ਦੇਣੀ। ਸੋ ਪ੍ਰੋਗਰਾਮ ਗੁਰਮੁਖ ਪਿਆਰੇ ਦਰਸਾ ਦਿੰਦੇ ਹਨ ਕਿ ਅੱਗੇ ਕਿਵੇਂ ਪ੍ਰੋਗਰਾਮ ਹੈ। ਟੂਕ ਮਾਤਰ ਦਾਸ ਨੇ ਬਚਨ ਕੀਤੇ ਹਨ ਜੋ ਗੁਰਮਤਿ ਦੇ ਅਨੁਕੂਲ ਸ਼ਬਦ ਨਹੀਂ ਵਰਤੇ ਗਏ, ਐਸੇ ਬਚਨਾਂ ਦੀ ਸਰਬੱਤ ਸੰਗਤਾਂ ਤੋਂ ਨਿਮਰਤਾ ਸਹਿਤ ਦਾਸ ਖਿਮਾ ਦੀ ਜਾਚਨਾ ਕਰਦਾ ਹੋਇਆ ਫਤਿਹ ਦਾ ਭਾਗੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਭਾਈ ਜਪਨਾਮ ਸਿੰਘ ਉਹਨਾਂ ਨੇ ਪਹਿਲਾਂ ਬੇਨਤੀ ਕੀਤੀ ਕਿ ਜਿਵੇਂ ਸੰਗਤ ਨੇ ਬਾਬਾ ਜੀ ਨੂੰ ਉਹਨਾਂ ਦੇ ਜੀਵਨ ਬਾਰੇ ਸਵਾਲ ਕਰਨੇ ਹਨ, ਉਹ ਆਓ ਹੁਣ ਆਪਾਂ ਜੋ ਵੀ ਆਪਾਂ ਗੁਰਮਤਿ ਦੇ ਅਨੁਸਾਰ ਆਪਾਂ ਸੇਧ ਲੈ ਸਕਦੇ ਹਾਂ ਮਹਾਂਪੁਰਸ਼ਾਂ ਕੋਲੋਂ, ਉਹ ਆਪਾਂ ਲਈਏ। ਕਿਉਂਕਿ ਜੋ ਜੀਵਨ ਦੇ ਵਿੱਚ ਇਹਨਾਂ ਨੇ ਘਾਲਣਾਵਾਂ ਘਾਲੀਆਂ ਨੇ, ਜੋ ਇਹਨਾਂ ਨੇ ਵੱਡੇ ਮਹਾਂਪੁਰਸ਼ਾਂ ਦੇ ਨਾਲ ਟਕਸਾਲ ਦੇ ਨਾਲ ਸਾਰੀਆਂ ਸਮੂਹ ਜਥੇਬੰਦੀਆਂ ਦੇ ਨਾਲ ਰਹਿ ਕੇ ਵਿਚਰ ਕੇ ਸੇਵਾਵਾਂ ਕੀਤੀਆਂ ਨੇ, ਜੋ ਉਹਨਾਂ ਨੇ ਸਿੱਖਿਆ, ਜੋ ਵੀ ਉਹ ਜੋ ਐਕਸਪੀਰੀਅੰਸ ਹੈ ਉਹ ਆਪਾਂ ਬਾਬਾ ਜੀ ਹੋਣਾਂ ਕੋਲੋਂ, ਸਾਰਿਆਂ ਨੇ ਜੋ ਵੀ ਕਿਸੇ ਦਾ ਗੁਰਮਤਿ ਦੇ ਅਨੁਕੂਲ ਸਵਾਲ ਆ ਉਹ ਆਪਾਂ ਬਾਬਾ ਜੀ ਕੋਲ ਪੁੱਛ ਕੇ ਅਤੇ ਆਪਣੇ ਜੀਵਨ ਦੀ ਜਿਹੜੀ ਹੈ ਉਹ ਸੇਧ ਲੈਣੀ। ਆਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਆ। ਸੋ ਬਾਬਾ ਜੀ, ਤੁਹਾਡੇ ਵਾਸਤੇ ਪਹਿਲਾ ਸਵਾਲ ਇਹ ਆ ਵੀ ਤੁਹਾਡਾ ਜਨਮ ਗੁਰਸਿੱਖੀ ਗੁਰਸਿੱਖ ਪਰਿਵਾਰ ਵਿੱਚ ਹੋਇਆ, ਤੁਸੀਂ ਬਾਅਦ ਵਿੱਚ ਆਏ, ਜਨਮ ਤੋਂ ਬਾਅਦ ਵਿੱਚ ਸਿੱਖੀ ਵੱਲ ਆਏ ਤੁਸੀਂ? ਦਾਸ ਦਾ ਜਨਮ ਕਰੀਬ 1938 ਵਿੱਚ ਸ਼ੇਖਪੁਰ ਜ਼ਿਲ੍ਹਾ ਡੱਲਾ ਚੰਦਾ ਸਿੰਘ ਵਾਲਾ ਵਿਖੇ ਹੋਇਆ, ਅਤੇ ਜੋ ਇਹ ਖਾਲਸੇ ਪੰਥ ਦੇ ਦਰਸ਼ਨ ਮੇਲੇ ਜਾਂ ਇਸ ਮਰਿਆਦਾ ਵਿੱਚ ਥੋੜ੍ਹਾ ਬਹੁਤਾ ਮਹਾਰਾਜ ਜੀ ਨੇ ਸਮਾਂ ਬਖਸ਼ਿਆ, ਉਹ ਕਰੀਬ 51 ਸਾਲ ਦੀ ਗੱਲ ਹੈ। 1951 ਵਿੱਚ ਦਾਸ ਦੇ ਪਿਤਾ ਜੀ, ਪਹਿਲਾਂ ਤਾਂ ਉਹਨਾਂ ਦਾ ਵੀ ਸੰਸਾਰੀ ਜੀਵਨ ਸੀ, ਉਂ ਜਦ ਅਕਾਲੀ ਲਹਿਰ ਚੱਲੀ ਸੀ ਉਦੋਂ ਅਕਾਲੀ ਲਹਿਰ ਵਿੱਚ ਅੰਮ੍ਰਿਤ ਛਕ ਕੇ ਰਹੇ ਅਤੇ ਹਮੇਸ਼ਾ ਜਟਾ ਜੂਟ ਚੜ੍ਹਦੀ ਕਲਾ ਵਿੱਚ, ਪਰ ਪੂਰਨ ਤੌਰ 'ਤੇ ਖਾਲਸੇ ਦਾ ਬਾਣਾ ਜੜਾ ਸੀ ਉਹ ਉਹਨਾਂ ਨਾ ਰੱਖ ਸਕੇ। ਇੱਧਰ ਬਟਵਾਰਾ ਹੋਇਆ ਅਤੇ ਕੱਚੀ ਅਲਾਟ ਵਿੱਚ 3 ਸਾਲ ਬਟਾਲੇ ਦੇ ਚੜ੍ਹਦੇ ਪਾਸੇ, ਪੱਕੀ ਅਲਾਟ ਸਨ 50 ਵਿੱਚ, 1950 ਵਿੱਚ ਮੜੀਆਂ ਵਾਲਾ ਪਿੰਡ, ਜਿਸਦੇ ਦੋ ਨਾਮ ਸਨ ਮੁਹੰਮਦਪੁਰਾ ਅਤੇ ਮੜੀਆਂ ਵਾਲਾ, ਵਿੱਚ ਬਾਜ਼ਾਰ ਸੀ, ਅੱਧੇ ਪਿੰਡ ਦਾ ਨਾਮ ਮੁਹੰਮਦਪੁਰਾ, ਅੱਧੇ ਦਾ ਮੜੀਆਂ ਵਾਲਾ, ਜਿੱਥੇ ਸਾਨੂੰ ਬਾਹਰ ਦੀ ਜ਼ਮੀਨ ਅਲਾਟਮੈਂਟ ਹੋਈ। ਉੱਥੇ ਮਹਾਂਪੁਰਸ਼ਾਂ ਨੂੰ ਕੋਈ 47 ਤੋਂ ਬਾਅਦ, 51 ਦੀ ਗੱਲ ਹੈ ਸ਼ਾਇਦ, ਕਿ ਮਹਾਂਪੁਰਖ ਤਿਆਰ ਪਰ ਤਿਆਰ ਨਿਹੰਗ ਸਿੰਘ ਬਾਣੇ ਵਿੱਚ ਮਹਾਂਪੁਰਖ ਸੰਤ ਬਾਬਾ ਅਮਰ ਸਿੰਘ ਜੀ ਮਹਾਂਕਾਲ, ਉਹ ਸਾਡੇ ਨਗਰ ਪਹੁੰਚੇ ਅਤੇ ਉਹਨਾਂ ਦੀ ਸੰਗਤ ਕਰਨ ਦਾ ਸਦਕਾ ਫਿਰ ਖਾਲਸਾ ਪੰਥ ਵਿੱਚ ਸ਼ਮੂਲੀਅਤ ਹੋਈ। ਅਤੇ ਦਾਸ ਨੂੰ ਜਦ ਮੇਰਾ ਖਿਆਲ 6ਵੀਂ 'ਚ ਪੜ੍ਹਦਾ ਸਾਂ, ਉਹਦੇ ਵਿੱਚ ਹੀ
स्कूल तो उठ गई, कोई कारण ऐसे बन गए, दास की माता भी चढ़ाई कर गई, कुछ समय ने करवट लई, हड़ां की बहुत भरमार हुई 51, 52, 55 विच, ते 6वीं विच दास स्कूल तो उठ पिया, ते महापुरशां ने दास नूं गुरद्वारा, पिंड दा गुरद्वारा जड़ा सी उठे खड़ के देख सजा के, ते महापुरश जिन्ना महापुरशां तो पिता जी इस बन्ने गुरु खालसे विच भर्ती होए, वो भी होर भी कुछ सन्यासी पटना साहिब तो बाबा तरपैणी दास बड़े विधांती सन, वो भी विच होर भी गुरमुख प्यारे काफ़ी संगत गुरद्वारे खड़ के मैनू देख सजा के ते ए बाणे दी दात बख्शिश कर दित्ती। 9 साल दास वो इस तरह ही निभाउंदा रहा, खंडे दी पौल प्राप्त नहीं हुई इस समय, पर ये जरूर कृपा हुई कि पटना साहब, हजूर साहब, आनंदपुर साहब, दमदमा साहब, अकाल तख्त सारे दर्शन मेला करन दा सुभाग मिलिया, अते जन्म तो ही किरत खेती दा कम दास जदों को 11-12 साल तो ही, इस तो जी कह लिया जी पहला ही, ते दास उदों तो करता रहा जिवें बजुर्ग हुक्म करते रहे, दास उस तरह निभा रहा। हाँ जी, बहुत बहुत धन्यवाद। दूजा सवाल यह भी थोड़े जीवन में चढ़ती कला गुरसिख जीवन वाले गुरसिख जिन्हों तो थोड़े को सेध ली उन्होंने को तुम चा पैदा होया उन्हों की संगत करके उन्होंने जीवन बारे थोड़ा बहुत संगत ने तुम जे शेयर कर सकते हैं चढ़ती कला गुरसिख महापुरख। ये सारी बख्शिश गुरु कृपा साहिब दास नूं करे पिता जी तो प्राप्त होई, उन्हां दा भी ऐसा परिवर्तन आया जब महापुरश मिले यकदम दम तो दम बदल दिता सब कुछ, संसारी जिन्ना मिलाप सी वो त्याग दिता, निरंकारी मिलाप। जे कोई परमेश्वर के प्यारियां दी दस पई है, बाबा हरखोवाल वाले बाबा ज्वाला सिंह जी, देश भगत बाबा विशाखा सिंह जी, उन्हां दी जां धार्मिक स्थानां ते श्री अकाल तख्त साहिब जां आनंदपुर साहिब दर्शन मेला करन जांदे सन, बाकी संसारी कोई भी काम वह नहीं सन करदे, ना गमी ना शादी विच नहीं सन जांदे दम तो दम। जिवें भगत कबीर जी का कथन है, कबीर साधु को मिलने जाइए साथ न लीजिए, कोई पाशे पाओ ना दीजिए आगे होए सो। सो इस तरह का उन्होंने सारा खालसे की कृपा सदका ये परिवर्तन आया, ते समय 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 सानू फिर अगे खालसे पंथ दे विच दर्शन मेले करन दा सुभाग प्राप्त होया। मैनू याद है एक बार 2 साल पहला आपां विचार कर रहे थे तुहाडे नाल, ते तुसीं जिक्र किया सी कि तुसीं भाई फौजा सिंह नाल भी संगत की सी, उन्हां बारे तुसीं थोड़ा संगत नाल जिक्र कर। दास अपने पड़ा ते सी, दल उदों होंद विच आ गया, दल का नाम भी पंथ दे बुढ़ा दल जथेदार बाबा श्या करम सिंह जी 96 करोड़ी, साढ़े पड़ावों ते 8-7 महीने रहे, ते पिता जी ने बेनती की कि महापुरशो बाबा जी मैं बुढ़े दल का सेवादार हाँ, ठीक है तरना दल भी गुरु साहब तो चले ने, पर उदों कोई इस तरह का वातावरण बन रहा सी कि दल इतों बटाले तो भी चले, तो पिता जी ने बेनती की कि बाबा जी जे दल इतों दल चलता है तो उहदा नाम की होगा, दो ही नाम प्रसिद्ध हैं बुढ़ा दल ते तरने दल, बाकी तीसरा तो कोई नाम नहीं। तो फिर बाबा जी जिहड़े बुढ़े दल के जथेदार सन उन्होंने कहा साडे पड़ा ते मड़ियां वाले कि आप जी दे दल का नाम गुरु नानक दल होगा। सो इस तरह फिर दल बनया, फिर इलाके में थोड़ा थोड़ा पता चलन लग पाया, इस तरह ही गुरमुख प्यारे भाई साहब भाई फौजा सिंह जी दास के पड़ा ते पिता जी तो शायद उदों सचखंड पधार गए सन 83 विच, ते इन्हां ने गुरमत कैंप लगता हुंदा सी, इन्हां दा फार्म सी रावी तो पार, भाई साहब भाई फौजा सिंह जी का कदे ना कदे गाए बगाए दर्शन मेला हुंदा सी, शायद 15 दिनों का प्रोग्राम सी, ते कहन लगे मान सिंह जी
ਤੁਸੀਂ ਉੱਥੇ ਦਰਸ਼ਨ ਦੇਣਾ। ਦਾਸ ਨੇ ਬੇਨਤੀ ਕੀਤੀ, ਕੋਈ ਨਹੀਂ ਆਪਾਂ ਦਰਸ਼ਨ ਕਰਾਂਗੇ। ਦਾਸ ਨੂੰ ਬਚਪਨ ਤੋਂ ਜਦੋਂ ਤੋਂ ਫਿਰ ਇੱਧਰ ਪਹਿਰਾ ਲੱਗਾ, ਥੋੜ੍ਹਾ ਬਹੁਤਾ ਸ਼ਸਤਰ ਵਿੱਦਿਆ ਦਾ ਬੋਧ ਵੀ ਸੀ, ਇੱਕ ਗੁਰਮੁਖ ਪਿਆਰੇ ਬਜ਼ੁਰਗ ਤੋਂ ਮਿਲਿਆ। ਉਸ ਤੋਂ ਉਪਰੰਤ ਬੁੱਢਾ ਦਲ ਦੇ ਜਿਹੜੇ ਬਾਬਾ ਚਤਰ ਸਿੰਘ ਜੀ ਮਹਾਨ ਜਥੇਦਾਰ ਹੋਏ ਹਨ ਗੱਤਕਾ ਪਾਰਟੀ ਦੇ, ਉਹਨਾਂ ਦੇ ਉੱਤਰ ਅਧਿਕਾਰੀ ਬਾਬਾ ਨਰਿੰਦਰ ਸਿੰਘ ਜੀ ਚੇਲਿਆਣਾ ਮਹਿਸਮਪੁਰੇ ਵਾਲੇ, ਜਿਨ੍ਹਾਂ ਨੂੰ ਸੱਦ ਕੇ ਆਪਣੇ ਪੜਾਅ 'ਤੇ ਉਹਨਾਂ ਤੋਂ ਫਿਰ ਇੱਕ ਅੰਗੀ ਦੋ ਅੰਗੀ ਢਾਲ ਤਲਵਾਰ ਬਰਸਾ ਆਦਿਕ ਸਭ ਕੁਛ ਸਿੱਖਿਆ। ਅਤੇ ਫਿਰ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਫੌਜਾ ਸਿੰਘ ਜੀ ਹੋਰਾਂ ਨੇ ਪੜਾਅ 'ਤੇ ਜਾ ਕੇ ਇਹ ਬਚਨ ਕੀਤਾ ਕਿ ਮਾਨ ਸਿੰਘ ਜੀ ਅਸੀਂ ਉੱਥੇ ਪ੍ਰੋਗਰਾਮ ਰੱਖਿਆ ਆਪਣੇ ਪੜਾਅ 'ਤੇ, ਤੁਸੀਂ ਉੱਥੇ ਜ਼ਰੂਰ ਆਉਣਾ। ਦਾਸ ਨੇ ਬੇਨਤੀ ਕੀਤੀ, ਦਲ ਤਾਂ ਉਦੋਂ ਪਾਸੇ ਵਿੱਚ ਰਿਹਾ ਸੀ, ਦਾਸ ਨੇ ਬੇਨਤੀ ਕੀਤੀ ਕਿ ਆਵਾਂਗਾ। ਸੋ ਮਿਲਿਆ ਸਮਾਂ, ਉੱਥੇ ਗਏ ਉਹਨਾਂ ਦੇ ਫਾਰਮ 'ਤੇ, ਟਾਈਮ ਦੀ ਸਾਰੀ ਉੱਥੇ ਉਹਨਾਂ ਨੇ ਆਪਣਾ ਵੰਡ ਕੀਤੀ ਸੀ ਕਿ 2 ਘੰਟੇ ਰਹਿਣ ਸਬਾਈ ਤਾਂ ਰਾਤ ਨੂੰ ਚੱਲਦਾ ਸੀ, 2 ਘੰਟੇ ਕਿਸੇ ਸ਼ਬਦ 'ਤੇ ਵਿਚਾਰ ਕਰਨੇ ਹੈ, 2 ਘੰਟੇ ਸ਼ਸਤਰ ਵਿੱਦਿਆ। ਇਸ ਤਰ੍ਹਾਂ ਸਾਰੇ ਟਾਈਮ ਨੂੰ ਉਹਨਾਂ ਨੇ ਟਾਈਮ ਟੇਬਲ ਬਣਾਇਆ ਸੀ। ਦਾਸ ਵੀ 2 ਸਿੰਘਾਂ ਨੂੰ ਨਾਲ ਲੈ ਕੇ ਉੱਥੇ ਚਲੇ ਜਾਂਦਾ। ਗਏ, ਦਰਸ਼ਨ ਮੇਲਾ ਕੀਤਾ, ਇੱਕ ਦਿਨ ਤਾਂ ਆਪਾਂ ਰਾਤ ਵੀ ਵੱਧ ਤੋਂ ਵੱਧ ਹਾਜ਼ਰੀ ਭਰੀ ਅਤੇ ਬਾਕੀ ਪ੍ਰੋਗਰਾਮ ਵੀ ਅਟੈਂਡ ਕੀਤਾ। ਦੂਸਰੇ ਦਿਨ ਸਵੇਰੇ ਫਿਰ ਸ਼ਸਤਰ ਵਿੱਦਿਆ ਦਾ ਵੀ ਪ੍ਰੋਗਰਾਮ 2 ਘੰਟੇ ਦਾ ਹੁੰਦਾ ਸੀ। ਖਾਨਪੁਰ ਤੋਂ ਵੀ ਦੂਰੋਂ ਦੁਰਾਡਿਓਂ ਹੋਰ ਵੀ ਗੁਰਮੁਖ ਪਿਆਰੇ ਜਿਹੜੇ ਕਦੇ ਨਾ ਕਦੇ ਮਿਲਦੇ ਰਹੇ ਨੇ 84 ਦੀ ਦੁਕਾਨ ਤੋਂ ਪਹਿਲਾਂ ਵੀ ਬਾਅਦ 'ਚ ਵੀ। ਸੋ ਉਸ ਦਿਨ ਫਿਰ ਉੱਥੇ ਭਾਈ ਸਾਹਿਬ ਜੀ ਹੋਰਾਂ ਨਾਲ ਸ਼ਸਤਰ ਵਿੱਦਿਆ ਦਾ ਵੀ ਫਤਿਹਨਾਮਾ ਲਿਆ, ਸ਼ਸਤਰ ਵਿੱਦਿਆ ਖੇਡੀ ਅਤੇ ਕਹਿਣ ਲੱਗੇ ਮਾਨ ਸਿੰਘ ਜੀ ਤੁਸੀਂ ਮਤਲਬ ਸਾਡੇ ਪ੍ਰੋਗਰਾਮ 'ਚ ਵੱਧ ਤੋਂ ਵੱਧ ਟਾਈਮ ਦਿਓ। ਅਤੇ ਦਾਸ ਨੇ ਫਿਰ ਨਿਮਰਤਾ ਸਾਹਿਬ ਬੇਨਤੀ ਕੀਤੀ, ਬਹੁਤਾ ਸਮਾਂ ਨਹੀਂ, ਦਲ ਉੱਧਰ ਹਰਿਆਣੇ 'ਚ ਗਿਆ, ਉੱਧਰ ਵੀ ਸੰਗਤਾਂ ਮੰਗ ਕਰ ਰਹੀਆਂ ਨੇ, ਮੈਂ 1-2 ਦਿਨ ਜ਼ਰੂਰ ਦਰਸ਼ਨ ਮੇਲਾ ਕਰਾਂਗਾ। ਇਸ ਤਰ੍ਹਾਂ ਉਹਨਾਂ ਦੇ ਫਾਰਮ 'ਤੇ ਜਾ ਕੇ ਜਿਹੜਾ ਰਾਵੀਓਂ ਪਾਰ ਸੀ ਉੱਥੇ ਜਾ ਕੇ ਵੀ ਦਰਸ਼ਨ ਮੇਲਾ ਕੀਤਾ। ਬਾਅਦ ਜਦੋਂ ਨਿਰੰਕਾਰੀ ਕਾਂਡ ਵਾਪਰਦਾ ਉਹਦੇ ਵਿੱਚ ਵੀ ਆਪਣੇ ਸਿੰਘ ਜਿਹੜੇ ਬਾਬਾ ਜਰਨੈਲ ਸਿੰਘ ਜੀ ਨਾਲ ਰਹਿ ਰਹੇ ਸਨ ਉਹ ਵੀ ਸਨ, ਪਰ ਦਾਸ ਨੂੰ ਸਮਾਂ ਉਦੋਂ ਮਿਲਿਆ ਜਦੋਂ ਇਹ ਦੁਖਾਂਤ ਵਾਪਰ ਗਿਆ। ਅਤੇ ਉੱਥੇ ਜਾ ਕੇ ਫਿਰ ਜਦ ਉਹ ਨਗਰ ਕੀਰਤਨ ਦੀ ਸ਼ਕਲ ਵਿੱਚ ਵਿਵੇਕ ਸਰ ਨੂੰ ਜਿੱਥੇ ਜਾ ਕੇ ਸੰਸਕਾਰ ਹੁੰਦਾ 13 ਸਿੰਘਾਂ ਦਾ, ਉਹਦੇ ਵਿੱਚ ਵੀ ਦਾਸ ਨਾਲ ਦਰਸ਼ਨ ਮੇਲੇ ਕਰਦਾ ਰਿਹਾ। ਤੁਹਾਡੀ ਸੋਚ ਅਨੁਸਾਰ ਜਿਹੜੇ ਨੌਜਵਾਨ ਆ ਉਹਨਾਂ ਨੂੰ ਕੀ ਉਪਰਾਲਾ ਕਰਨਾ ਚਾਹੀਦਾ ਹੈ ਵੀ ਪੰਥ ਦੀ ਸੇਵਾ ਹੋਰ ਵੱਧ ਕੇ ਕਰਨ, ਪੰਥ ਦੀ ਹੋਰ ਚੜ੍ਹਦੀ ਕਲਾ ਹੋਵੇ, ਜਿਹੜੇ ਖਾਸ ਕਰ ਨੌਜਵਾਨ ਆ? ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਬਹੁਤ ਵੱਡੀਆਂ ਜ਼ਿੰਮੇਵਾਰੀਆਂ ਆਪਣਾ ਸਾਰਾ ਸਰਬੰਸ ਕੁਰਬਾਨ ਕਰਕੇ ਸਾਨੂੰ ਬਖਸ਼ੀਆਂ, ਸਾਨੂੰ ਸਰਦਾਰੀਆਂ ਬਖਸ਼ੀਆਂ। ਅਤੇ ਉਹਨਾਂ ਨੇ ਇਹ ਹੁਕਮ ਵੀ ਕੀਤਾ ਕਿ ਸਤਸੰਗਤ ਕਰਨੀ ਹੈ, ਗੁਰੂ ਗ੍ਰੰਥ ਸਾਹਿਬ ਦੀ ਤਾਬਿਆ, ਗੁਰੂ ਪੰਥ ਦੀ ਤਾਬਿਆ ਰਹਿੰਦੇ ਹੋਏ ਚੰਗੀ ਵਿੱਦਿਆ ਵੀ ਪ੍ਰਾਪਤ ਕਰਨੀ ਹੈ, ਜਿਹਦੇ ਨਾਲ ਅਸੀਂ ਸਾਰੇ ਵਿਸ਼ਵ ਵਿੱਚ ਚੰਗਾ ਸਿਰ ਉੱਚਾ ਕਰਕੇ ਵਿਚਰ ਸਕੀਏ। ਅਤੇ ਸੇਵਾ ਵੀ ਕਰਨੀ ਹੈ, ਸੇਵਾ ਅਤੇ ਸਿਮਰਨ ਇਹ 2 ਪਹਿਲੂ ਹਨ ਵੱਡੇ, ਸੋ ਇਹ ਵੀ ਕਰਨੇ ਨੇ। ਸੋ ਮਹਾਰਾਜ ਸਾਨੂੰ ਇਹ ਉਪਦੇਸ਼ ਤਾਂ ਇਹ ਹੀ ਦਿੰਦੇ, ਸਾਨੂੰ ਸਰਦਾਰੀਆਂ ਬਖਸ਼ੀਆਂ, ਸਭ ਕੁਛ ਬਖਸ਼ਿਆ ਕਿ ਭਾਈ ਸਮਾਜ ਦੀ ਸੇਵਾ ਕਰਨੀ ਹੈ, ਮਾਤਾ ਪਿਤਾ ਦੀ ਸੇਵਾ ਵੀ ਕਰਨੀ ਹੈ, ਦੇਸ਼ ਕੌਮ ਦੀ ਸੇਵਾ ਵੀ ਕਰਨੀ ਹੈ। ਸੋ ਚੰਗੀ ਵਿੱਦਿਆ ਲੈ ਕੇ ਅਤੇ ਬਾਣੀ ਬਾਣਾ ਪੰਖ ਪਛਾਣੋ, ਸਿੰਘ ਨਾਮ ਤੈ ਪੰਖੀ ਜਾਣੋ, ਬਾਣੀ ਅਤੇ ਬਾਣਾ ਇਹ ਅਤਿ ਜ਼ਰੂਰੀ ਹੈ। ਜੇ ਆਪਾਂ ਮਾਤਾ ਸਾਹਿਬ ਕੌਰ ਜੀ ਦੇ ਬੀਰ ਸਪੁੱਤਰ ਹਾਂ, ਬਣਨੇ ਚਾਹੁੰਦੇ ਹਾਂ, ਅਤੇ ਫਿਰ ਵੱਧ ਤੋਂ ਵੱਧ ਸਾਨੂੰ ਇਹ ਜਿਹੜੀ ਵਰਣਾਤਮਿਕ ਬੋਧ ਵੀ ਹੈ, ਅੱਖਰੀ ਗਿਆਨ, ਇਹ ਵੀ ਵੱਧ ਤੋਂ ਵੱਧ ਸਾਨੂੰ ਨੌਜਵਾਨ ਪੀੜ੍ਹੀ ਨੂੰ ਵੱਧ ਤੋਂ ਵੱਧ ਕਰਨਾ ਚਾਹੀਦਾ ਹੈ। ਅਤੇ ਜਿਹੜੀ ਪਰੰਪਰਾ ਸੇਵਾ ਦੀ ਚੱਲੀ ਹੈ ਉਹ ਪਰਿਵਾਰ ਦੀ ਵੀ ਕਰਨੀ ਹੈ, ਮਾਤਾ ਪਿਤਾ ਦੀ ਵੀ ਕਰਨੀ ਹੈ, ਸਤਿਗੁਰਾਂ ਦੀ ਵੀ ਕਰਨੀ ਹੈ, ਸਮਾਜ ਦੀ ਵੀ ਕਰਨੀ ਹੈ। ਕਿਉਂਕਿ ਸਾਹਿਬਾਂ ਨੇ ਠੀਕ ਹੈ ਖਾਲਸਾ ਪੰਥ ਸਜਾਇਆ, ਸੰਤ ਸਿਪਾਹੀਆਂ ਦਾ ਸਮੂਹ, ਇਹ ਮੁੱਖ ਤੌਰ 'ਤੇ ਸੇਵਾਧਾਰ ਹੈ, ਸੰਤ ਸਰਬੱਤ ਦੇ ਸਮੇਂ ਭਲੇ ਲਈ ਨਿਰੰਤਰ ਪਰਮੇਸ਼ਰ ਦੀ ਸਿਫਤ ਵਿੱਚ ਸਿਮਰਨ ਵਿੱਚ ਜੁੜੇ ਹੋਏ ਦਾ ਨਾਮ ਹੈ ਸੰਤ।
ਅਤੇ ਸਿਪਾਹੀ ਜੋ ਸੱਚ ਧਰਮ ਨੇ, ਕਿਸੇ ਨਾਲ ਕੋਈ ਵੈਰ ਨਹੀਂ, ਕਿਸੇ ਦਾ ਭੈ ਨਹੀਂ, ਨਾ ਦੇਣਾ ਨਾ ਮੰਨਣਾ, ਇਸ ਤਰ੍ਹਾਂ ਰਹਿ ਕੇ ਅਤੇ ਭਾਈ ਗੁਰੂ ਕੇ ਸਿੰਘ ਸੱਜ ਕੇ ਖੰਡੇ ਦੀ ਪਹੁਲ ਲੈ ਕੇ ਅਤੇ ਬਾਣੀ ਬਾਣੀ ਦੇ ਵਿੱਚ ਧਾਰਨੀ ਹੋ ਕੇ ਚੰਗੀ ਸੇਵਾ ਮਾਤਾ ਪਿਤਾ ਦੀ, ਦੇਸ਼ ਕੌਮ ਦੀ, ਸਰਬੱਤ, ਕਿਉਂਕਿ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਬੁਲੰਦ ਨਾਰਾ ਹੈ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਪਲ। ਸੋ ਬਹੁਤ ਉੱਚਾ ਸੁੱਚਾ ਸਾਡਾ ਵਿਰਸਾ ਹੈ, ਬਹੁਤ ਉੱਚਾ ਸੁੱਚਾ ਕਿਰਦਾਰ ਹੈ। ਬੜੀ ਖੁਸ਼ੀ ਹੁੰਦੀ ਹੈ ਜਦੋਂ ਸਾਨੂੰ ਗੁਰੂ ਕੀ ਰਹਿਤ ਮਰਿਆਦਾ ਵਿੱਚ ਇਹਨਾਂ ਦੇਸ਼ਾਂ ਵਿੱਚ ਆਏ ਹੋਏ ਨੌਜਵਾਨ ਜਿਹੜੇ ਇੱਥੋਂ ਦੇ ਵੀ ਜੰਮ ਪਲ ਨੇ, ਜਦੋਂ ਬਾਣੀ ਵਿੱਚ ਜਾਂ ਬਾਣੇ ਵਿੱਚ ਆਪਾਂ ਤੱਕਦੇ ਹਾਂ, ਫਿਰ ਸੰਗਤ ਕਰਦੇ, ਗੁਰੂ ਕੀ ਬਾਣੀ ਦਾ ਜਾਪ ਕਰਦੇ, ਵਾਹਿਗੁਰੂ ਸ਼ਬਦ ਦਾ ਜਾਪ ਕਰਦੇ ਹਾਂ, ਫਿਰ ਬਹੁਤ ਮਨ ਗਦਗਦ ਹੁੰਦਾ ਹੈ। ਸਤਿਗੁਰੂ ਮਹਾਰਾਜ ਸਾਰੀਆਂ ਫੌਜਾਂ ਨੂੰ, ਇਹਨਾਂ ਨੂੰ ਐਸਾ ਬਲ ਬੁੱਧ ਬਖਸ਼ਿਸ਼ ਕਰਨ ਕਿ ਇਹ ਜਿੱਥੇ ਦੇਸ਼ ਸੇਵਾ ਉੱਥੇ ਪਰਮੇਸ਼ਰ ਦੀ ਸੇਵਾ, ਦੇਸ਼ ਭਗਤੀ, ਪਰਮੇਸ਼ਰ ਭਗਤੀ ਅਤੇ ਖਾਲਸਾ ਪੰਥ ਵਿੱਚ ਸੱਜ ਕੇ ਉੱਚਾ ਕਿਰਦਾਰ, ਉੱਚਾ ਮਿਆਰ ਰੱਖ ਕੇ ਆਪਾਂ ਇੱਥੇ ਨਾਮਣਾ ਖੱਟਣਾ ਹੈ। ਇਹਨੂੰ ਵੀ ਮੁੱਖ ਰੱਖਦੇ ਹਾਂ ਆਪਣੇ ਨੌਜਵਾਨਾਂ ਨੂੰ ਅਤੇ ਬਾਕੀ ਸਾਰੀ ਸੰਗਤ ਨੂੰ, ਅੰਮ੍ਰਿਤ ਵੇਲੇ ਕਿੰਨੇ ਵਜੇ ਉੱਠਣਾ ਚਾਹੀਦਾ ਆ, ਕਿੰਨਾ ਸਿਮਰਨ ਬਾਣੀ, ਕੋਈ ਖਾਸ ਬਾਣੀਆਂ ਪ੍ਰਮੁੱਖ ਬਾਣੀਆਂ ਕਿਹੜੀਆਂ ਕਿਹੜੀਆਂ ਪੜ੍ਹਨੀਆਂ ਚਾਹੀਦੀਆਂ, ਸਿਮਰਨ ਸਾਰਾ, ਇਹਦੇ ਬਾਰੇ ਥੋੜ੍ਹੇ ਅੰਮ੍ਰਿਤ ਵੇਲੇ ਬਾਰੇ ਵੀ ਤੁਸੀਂ ਜੀ ਵਿਚਾਰ ਕਰ ਸਕਦੇ ਹਾਂ ਸੰਗਤ ਦੇ ਨਾਲ। ਸਤਿਗੁਰੂ ਮਹਾਰਾਜ ਜੀ ਦੀ ਮਹਿਮਾ ਅਗਾਧ ਬੋਧ ਹੈ, ਕਹਿ ਲਿਆ ਜਾਵੇ ਜੇ ਸਤਿਗੁਰੂ ਕਿਰਪਾ ਕਰਨਾ ਆਪਣੀ ਸਰਨ ਦਾ ਸੁਭਾਗ ਬਖਸ਼ਿਸ਼ ਕਰਨ, ਤੇ ਸਾਰਾ ਮਨੁੱਖਾ ਜਨਮ ਹੀ ਅੰਮ੍ਰਿਤ ਵੇਲਾ ਹੈ, ਪਰ ਟਾਈਮ ਦੀ ਵੰਡ ਕਰਨ ਸਦਕਾ, ਠੀਕ ਹੈ ਦੇਸ਼ਾਂ ਦਾ ਟਾਈਮ ਦਾ ਕੁਝ ਫਰਕ ਹੈ, ਪਰ 2 ਵਜੇ ਤੋਂ ਲੈ ਕੇ ਜਿਹੜੇ ਕੋਈ ਅਭਿਆਸੀ ਗੁਰਮੁਖ ਪਿਆਰੇ ਹਨ, ਜਿਹਨਾਂ ਨੂੰ ਕਿਰਤ ਵਿਰਤ ਬਹੁਤ ਕਰਨੀ ਪੈਂਦੀ, ਉਹਨਾਂ ਵਾਸਤੇ ਇਹ ਨਹੀਂ, ਉਂਝ ਥੋੜ੍ਹਾ ਖਾਣਾ, ਥੋੜ੍ਹਾ ਸੌਣਾ, ਥੋੜ੍ਹਾ ਬੋਲਣਾ, ਮਿੱਠਾ ਬੋਲਣਾ, ਇਹ ਦਾਤਾ ਮਹਾਰਾਜ ਜੀ ਨੇ ਫਰਮਾਈਆਂ ਹੋਈਆਂ ਹਨ, ਪਰ ਖਾਲਸਾ ਬਹੁਤ ਨਿਆਰਾ ਹੈ। ਸੋ ਆਪਾਂ ਨੂੰ ਠੀਕ ਹੈ ਜੇ ਕਿਰਤ ਵਿਰਤ ਵੀ ਕਰਨੀ ਪੈਂਦੀ ਹੈ, ਉਹਨਾਂ ਸਮਾਂ ਤਾਂ ਨਹੀਂ ਦੇ ਸਕਦੇ, ਉਹ ਤਾਂ ਬਹੁਤ ਚੜ੍ਹਦੀ ਕਲਾ ਦਾ ਗੇੜ ਹੈ, ਥੋੜ੍ਹਾ ਖਾਣਾ, ਥੋੜ੍ਹਾ ਕਾਰੋਬਾਰ ਵੀ ਹਿਸਾਬ ਸੀਮਿਤ ਨਾ ਕਰਨਾ, ਪਰ ਜਦੋਂ ਆਪਾਂ ਸਾਰੇ ਕਾਰੋਬਾਰ ਵੀ ਕਰਦੇ ਹਾਂ, ਫਿਰ ਵੀ ਆਮ ਲੋਕਾਂ ਨਾਲੋਂ ਸਾਨੂੰ ਪਹਿਲਾਂ ਉੱਠ ਕੇ ਟਾਈਮ ਦੇ ਹਿਸਾਬ ਨਾਲ ਆਪਾਂ ਨੂੰ ਤਿਆਰ ਬਰ ਤਿਆਰ ਹੋਣਾ ਚਾਹੀਦਾ। ਕੋਈ ਥੋੜ੍ਹਾ ਸਮਾਂ ਜਿਵੇਂ ਮਹਾਰਾਜ ਜੀ ਨੇ ਗੁਰਮੰਤਰ ਦੀ ਪਰਿਭਾਸ਼ਾ ਦਰਸਾਈ ਹੋਈ ਹੈ, ਉਹ ਵੀ ਜਾਪ ਕਰਨਾ ਚਾਹੀਦਾ ਹੈ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੇ, ਟਾਈਮ ਦੇ ਹਿਸਾਬ ਨਾਲ ਜੇ ਸਾਨੂੰ ਕੋਈ ਵਕਤ ਵਿਚਾਰਨਾ ਪੈਂਦਾ, ਫਿਰ ਭਾਈ ਅੰਮ੍ਰਿਤਧਾਰੀ ਸਿੰਘਾਂ ਵਾਸਤੇ ਬੀਬੀਆਂ ਇੱਕੋ ਹੀ ਮਰਿਆਦਾ ਸਾਰਿਆਂ ਵਾਸਤੇ, ਫਿਰ 5 ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਅਤੇ ਸ਼ਾਮ ਨੂੰ ਸੋਧਾ ਰਹਿਰਾਸ ਅਤੇ ਬਰਾਜਣ ਵੇਲੇ ਕੀਰਤਨ ਸੋਲੇ ਦਾ ਜਾਪ ਅਤੇ ਬਹਿੰਦਿਆਂ ਉੱਠਦਿਆਂ ਹਰ ਨਾਮ 'ਤੇ ਆਵੇ, ਉਸ ਵਾਹਿਗੁਰੂ ਅਕਾਲ ਪੁਰਖ ਦਾ ਚਿੰਤਨ ਕਰਨਾ ਸਭ ਤੋਂ ਵਿਸ਼ੇਸ਼ ਹੈ। ਜਿਹੜਾ ਅਸੀਂ ਮਾਤਾ ਦੇ ਗਰਭ ਵਿੱਚ ਵੀ ਇਕਰਾਰ ਕਰਕੇ ਆਏ ਸਾਂ ਕਿ ਮਹਾਰਾਜ ਉੱਥੇ ਰੱਟ ਲੱਗੀ ਸੀ, ਜਠਰ ਅਗਨੀ ਜਾਲ ਨਹੀਂ ਸੀ ਸਕੀ ਇੱਕ ਪਰਮੇਸ਼ਰ ਦੀ ਨਾਮ ਦੀ ਪ੍ਰਬਲਤਾ ਸਹਿਤ, ਸੋ ਉਹ ਚਿੰਤਨ ਵੀ ਠੀਕ ਹੈ। ਆਪਾਂ ਵਿੱਦਿਆ ਵੀ ਪੜ੍ਹੀਏ, ਸਾਰੇ ਕਾਰਜ ਵੀ ਕਰੀਏ, ਮਾਤਾ ਪਿਤਾ ਦਾ ਸਤਿਕਾਰ ਵੀ ਕਰੀਏ, ਬਜ਼ੁਰਗਾਂ ਦਾ ਸਤਿਕਾਰ ਵੀ ਕਰੀਏ, ਛੋਟਿਆਂ ਨਾਲ ਪਿਆਰ ਵੀ ਕਰੀਏ, ਕਿਉਂਕਿ ਬਹੁਤ ਉੱਚਾ ਸੁੱਚਾ ਆਦਰਸ਼ ਅਤੇ ਵਿਰਸਾ ਹੈ ਖਾਲਸੇ ਦਾ, ਅਤੇ ਉਹ ਤਾਂ ਹੀ ਹੈ ਜੇ ਸਾਡੀ ਆਉਣ ਵਾਲੀ ਪੀੜ੍ਹੀ ਜਾਂ ਵਰਤਮਾਨ ਨੌਜਵਾਨ ਜਾਂ ਆਉਣ ਵਾਲੀ ਜਿਹੜੀ ਅੱਗੇ ਹੈ, ਜੇ ਉਹਨਾਂ ਵਿੱਚ ਇਹ ਦਾਤ ਵਰਤਦੀ ਹੋਵੇਗੀ, ਫਿਰ ਸਾਡਾ ਵੱਡ ਵਡੇਰਿਆਂ ਦਾ ਵੀ ਨਾਮ ਉੱਚਾ ਹੋਵੇਗਾ, ਅਤੇ ਆਉਣ ਵਾਲੀ ਫੌਜ ਦਾ ਵੀ, ਚੜ੍ਹਦੀਆਂ ਕਲਾ ਸਹਿਤ ਜਿੱਥੇ ਜਾਵਾਂਗੇ ਉੱਥੇ ਸਾਡੀ ਚੜ੍ਹਦੀ ਕਲਾ ਹੋਵੇਗੀ। ਸੋ ਬਾਣੀ ਬਾਣਾ ਪੰਖ ਪਛਾਣੋ, ਬਾਣੀ ਦਾ ਨਿਤਨੇਮ ਅਤੇ ਗੁਰੂ ਗ੍ਰੰਥ ਸਾਹਿਬ ਆਦਿ ਸ਼੍ਰੀ ਗੁਰੂ ਗ੍ਰੰਥ ਸਾਹਿਬ, ਦਸਮ ਸ਼੍ਰੀ ਗੁਰੂ ਗ੍ਰੰਥ ਸਾਹਿਬ, ਸਰਬਲੋਕ ਗ੍ਰੰਥ ਸਾਹਿਬ, ਸਾਰਿਆਂ ਦੀ ਵੱਧ ਤੋਂ ਵੱਧ ਬਾਣੀ ਆਪਾਂ ਨੂੰ ਪੜ੍ਹਨੀ ਚਾਹੀਦੀ ਹੈ, ਕੰਠ ਕਰਨੀ ਚਾਹੀਦੀ ਹੈ, ਅਤੇ ਬਾਕੀ ਮਿਲ ਕੇ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਗੁਰਮਤਿ ਸਮਾਗਮ ਵੀ ਕਰਨੇ ਚਾਹੀਦੇ ਨੇ ਜਿੱਥੋਂ ਸਾਨੂੰ ਪੰਥਕ ਤੌਰ 'ਤੇ ਸੇਧ ਮਿਲੇ। ਸੋ ਸਤਿਗੁਰੂ ਕਿਰਪਾ ਕਰਨ, ਤਾਂ ਹੀ ਅਸੀਂ ਵੱਡਿਆਂ ਦਾ ਸਾਰਾ ਅਦਬ ਅਦਾਬ ਸੰਭਾਲ ਕੇ ਰੱਖ ਸਕਦੇ ਹਾਂ। ਜੇ ਅਸੀਂ ਬਿਲਕੁਲ ਤਤਪਰ ਹੁੰਦੇ ਹੋਏ ਗੁਰੂ ਕੇ ਬਚਨ ਨੂੰ ਮੰਨਾਂਗੇ, ਰਹਿਤ ਦੇ ਧਾਰਨੀ ਹੋਵਾਂਗੇ, ਅਤੇ ਇਸ ਤਰ੍ਹਾਂ ਦੇ ਗੁਰਮਤ ਦੇ ਸਮਾਗਮ ਅਟੈਂਡ ਕਰਾਂਗੇ, ਫਿਰ ਚੜ੍ਹਦੀ ਕਲਾ ਹੋਵੇਗੀ।
ਤੁਹਾਡੀ ਸੋਚ ਅਨੁਸਾਰ ਅੱਜ ਪੰਥ ਵਿੱਚ ਸਭ ਤੋਂ ਵੱਡੀ ਕਮੀ ਜਾਂ ਪ੍ਰੋਬਲਮ ਤੁਹਾਡੇ ਸੋਚ ਅਨੁਸਾਰ ਕੀ ਹੈਗੀ ਆ ਅਤੇ ਉਹਦਾ ਹੱਲ ਤੁਹਾਡੇ ਅਨੁਸਾਰ ਆਪਾਂ ਕੀ ਕਰ ਸਕਦੇ ਹਾਂ? ਸੋ ਕਮੀਆਂ ਵਾਲੇ ਪਾਸੇ ਜਾਈਏ ਅਤੇ ਵੱਡੀ ਉਥਾਨਕਾ ਬਣ ਜਾਂਦੀ ਹੈ, ਪਰ ਵੱਡੀ ਮੇਨ ਜਿਹੜੀ ਕਮੀ ਹੈ, ਅਸੀਂ ਹੈ ਤਾਂ ਸਾਰਾ ਗੁਰੂ ਸਾਹਿਬਾਂ ਦਾ ਪੰਥ, ਬੇਸ਼ੱਕ ਗੁਰੂ ਨਾਨਕ ਨਾਮ ਲੇਵਾ ਟਕਸਾਲਾਂ ਹਨ, ਸੰਪਰਦਾਵਾਂ ਹਨ, ਦਲ ਹਨ, ਠੀਕ ਹੈ, ਜਮ ਜਮ ਕੇ ਆਪਾਂ ਇਹ ਨਾਮ ਹੀ ਲਈਏ ਕਿ ਅਸੀਂ ਦੁਆਬੇ ਦੇ ਹਾਂ, ਅਸੀਂ ਮਾਲਵੇ ਦੇ ਹਾਂ, ਅਸੀਂ ਮਾਝੇ ਦੇ ਹਾਂ, ਠੀਕ ਹੈ, ਜਾਂ ਅਸੀਂ ਅਮੈਰੀਕਾ ਦੇ ਹਾਂ, ਕੈਨੇਡਾ ਦੇ ਹਾਂ, ਪਰ ਸਭ ਤੋਂ ਜ਼ਰੂਰੀ ਸਿਟੀਜਨਸ਼ਿਪ ਸਾਨੂੰ ਅਨੰਦਪੁਰ ਸਾਹਿਬ ਦੀ ਰੱਖਣੀ ਚਾਹੀਦੀ ਹੈ, ਕਿਉਂਕਿ ਵਾਸੀ ਅਸੀਂ ਅਨੰਦਪੁਰ ਸਾਹਿਬ ਦੇ ਹਾਂ, ਜੰਮ ਜੰਮ ਕੇ ਅਸੀਂ ਵਧੀਏ ਫੁੜੀਏ, ਅਤੇ ਇਸ ਬੰਨੇ ਸਾਡਾ ਜ਼ਰੂਰ ਧਿਆਨ ਹੋਣਾ ਚਾਹੀਦਾ ਹੈ। ਆਪ ਜੀ ਨੇ ਸਵਾਲ ਕੀਤਾ ਹੈ, ਦਾਸ ਥੋੜ੍ਹਾ ਜਿਹਾ ਸ਼ਾਇਦ ਲਾਂਭੇ ਨੂੰ ਥੋੜ੍ਹੀ ਜਿਹੀ ਟੋਕ ਦਿਓ, ਘਾਟ ਜਿਹੜੀ ਹੈ ਸਭ ਤੋਂ ਵੱਡੀ ਘਾਟ, ਜਿਹੜਾ ਅਸੀਂ ਗੁਰਮਤੇ ਤੋਂ ਦੂਰ ਹਾਂ, ਅਸੀਂ ਖਿੰਡੇ ਹੋਏ ਹਾਂ। ਮਹਾਰਾਜ ਜੀ ਨੇ ਚੌਹਾਂ ਵਰਨਾਂ ਨੂੰ ਇੱਕ ਪੰਗਤ ਇੱਕ ਸਰੂਪ ਵਿੱਚ ਲਿਆਂਦਾ ਹੈ, ਮਹਾਰਾਜ ਜੀ ਨੇ ਸਭ ਕੁਛ ਕੁਰਬਾਨ ਕਰਕੇ ਖਾਲਸਾ ਜੀ ਨੂੰ ਬਖਸ਼ਿਆ, ਅਤੇ ਅਸੀਂ ਸਾਰੇ ਭਾਈ ਭਾਈ ਜੇ ਮਿਲ ਕੇ ਪਿਆਰ ਨਾਲ ਜੰਮ ਜੰਮ ਕੇ ਜਿੱਥੇ ਮਰਜ਼ੀ ਵਿਚਰੀਏ, ਪਰ ਸਾਡਾ ਗੁਰਮਤਾ ਜਿਹੜਾ ਉਹ ਬਹੁਤ ਅਤਿ ਜ਼ਰੂਰੀ ਹੈ, ਉਹ ਤਖ਼ ਸਾਹਿਬਾਨਾਂ 'ਤੇ ਲਾਗੂ ਹੋਵੇ, ਉੱਥੋਂ ਫਿਰ ਸਾਰੇ ਵਿਸ਼ਵ ਭਰ ਵਿੱਚ ਉਹ ਫਿਰ ਸਾਨੂੰ ਜਾਗਰਤੀ ਮਿਲੇ, ਅਤੇ ਇਸ ਦੀ ਘਾਟ ਹੈ, ਯਤਨ ਤਾਂ ਕਰੀਦਾ। ਸਤਿਕਾਰਯੋਗ ਪਿਤਾ ਜੀ ਵੀ ਸੰਪਰਦਾਵਾਂ ਦੇ ਦਲਾਂ ਦੇ ਬੜੇ ਬੜੇ ਵੱਡੇ ਝਗੜਿਆਂ ਵਿੱਚ ਵੀ ਜਾ ਕੇ ਨਿਮਰਤਾ ਸਹਿਤ ਵੀ ਅਤੇ ਥੋੜ੍ਹਾ ਗੱਜ ਕੇ ਵੀ ਗੁਰਮਤੇ ਕਰਵਾਉਂਦੇ ਰਹੇ, ਪਰ ਸਮੇਂ ਨੇ ਕੁਝ ਐਸੀ ਕਰਵਟ ਲਈ, ਜਿਵੇਂ ਧੰਨ ਗੁਰੂ ਨਾਨਕ ਦੇਵ ਜੀ ਦੀ ਜਨਮ ਸਾਖੀ ਵਿੱਚ ਜ਼ਿਕਰ ਆਉਂਦਾ ਹੈ ਕਿ ਸਮੇਂ ਨੇ ਇਸ ਤਰ੍ਹਾਂ ਦਾ ਸਮਾਂ ਵਿਖਾ ਲਿਆ ਕਲਯੁੱਗ ਨੇ ਕਿ ਮੈਂ ਤੀਲਾ ਤੀਲਾ ਕਰ ਦੇਣਾ, ਮੈਂ ਕਿਸੇ ਪਰਿਵਾਰ ਦੀ ਨਹੀਂ ਰਹਿਣ ਦੇਣੀ, ਮੈਂ ਕਿਸੇ ਜਥੇਬੰਦੀ ਦੀ ਨਹੀਂ ਰਹਿਣ ਦੇਣੀ। ਠੀਕ ਮਹਾਰਾਜ ਜੀ ਨੇ ਕਿਹਾ ਤੇਰਾ ਸਮਾਂ, ਪਰ ਜੋ ਅਕਾਲ ਪੁਰਖ ਦੇ ਉੱਤਰ ਅਧਿਕਾਰੀ ਨੇ, ਜੋ ਪਰਮੇਸ਼ਰ ਦੇ ਉੱਤਰ ਅਧਿਕਾਰੀ ਨੇ, ਜੋ ਗੁਰੂ ਘਰ ਨਾਲ ਸੰਬੰਧਿਤ ਨੇ, ਠੀਕ ਹੈ ਤੂੰ ਆਪਣਾ ਥੋੜ੍ਹਾ ਬਹੁਤਾ ਪਹਿਰਾ ਤਾਂ ਵਰਤੇਗਾ, ਪਰ ਵਰਨਾ ਇਹ ਤੇਰਾ ਇੱਥੇ ਪੂਰਨ ਤੌਰ 'ਤੇ ਇਹ ਕੰਮ ਜਿਹੜਾ ਇਹ ਲਾਗੂ ਨਹੀਂ ਹੋਣਾ। ਸੋ ਇਹ ਬਦੌਲਤ ਗੁਰੂ ਸਾਹਿਬਾਂ ਦੀ ਹੈ, ਸਾਡੇ ਵੱਡ ਪੁਰਖਿਆਂ ਦੀ ਹੈ, ਜਿਹਦੇ ਕਰਕੇ ਅਸੀਂ ਬੇਸ਼ੱਕ ਦੂਰ ਵੀ ਕਈਆਂ ਗੱਲਾਂ ਤੋਂ ਹੋ ਜਾਂਦੇ ਹਾਂ, ਪਰ ਅਖੀਰ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ, ਗੁਰੂ ਪੰਥ ਦੀ ਤਾਬਿਆ ਹੁੰਦੇ ਹੋਏ ਅਸੀਂ ਫਿਰ ਮਿਲ ਬੈਠ ਕੇ ਆਪਣਾ ਇਹ ਸਾਰਾ ਵਿਰਸਾ, ਆਪਣਾ ਸਾਰਾ ਪ੍ਰੋਗਰਾਮ। ਸੋ ਜੇ ਅੱਜ ਗੁਰਮਤਾ ਹੋ ਜਾਵੇ, ਠੀਕ ਹੈ ਆਪਾਂ ਕਿਸੇ ਵੀ ਦੇਸ਼ ਕਿਸੇ ਕੋਨੇ ਵਿੱਚ ਵੀ ਵਿਚਰ ਰਹੇ ਹਾਂ, ਸਾਡਾ ਗੁਰਮਤਾ ਇੱਕ ਹੋ ਜਾਵੇ, ਸਿਧਾਂਤ ਸਾਡਾ ਇਹ ਹੈ। ਗੁਰੂ ਘਰ ਵਿੱਚ ਇਲੈਕਸ਼ਨ ਨਹੀਂ ਚਾਹੀਦੀ ਜੇ ਸਤਿਯੁਗ ਦਾ ਪੈਰਾ ਲੱਗਣਾ, ਤਾਂ ਇਹ ਤਾਂ ਰਾਜਨੀਤਿਕ ਕੰਮ, ਇੱਥੇ ਤਾਂ ਸਿਲੈਕਸ਼ਨ ਗੁਰਮਤੇ ਦੀ ਲੋੜ ਹੈ। ਇਸ ਤੋਂ ਜੇ ਕਹਿ ਲਿਆ ਜਾਵੇ ਸਾਰਾ ਪੰਥੀ ਵਿਖੜਿਆ ਹੋਇਆ, ਇਹ ਜਦ ਸਿਰ ਗੁਰੂ ਦਾ ਫਿਰ ਸਾਡੇ ਬੋਰਡ ਨਹੀਂ, ਗੁਰਮਤ ਗੁਰੂ ਦੀ ਸੇਵਾ ਵਿੱਚ, ਗੁਰੂ ਦੇ ਤਖਤਾਂ 'ਤੇ, ਦੁਨਿਆਵੀ ਕੰਮਾਂ ਵਿੱਚ, ਰਾਜਨੀਤਿਕ ਕੰਮਾਂ ਵਿੱਚ ਤਾਂ ਬੇਸ਼ੱਕ ਇਹ ਗੱਲ ਹੁੰਦੀ ਹੈ, ਚੋਣ ਵਗੈਰਾ ਵੋਟਿੰਗ ਜੋ ਕੁਛ ਵੀ ਹੈ, ਪਰ ਜਿੱਥੇ ਗੁਰੂ ਪੰਥ ਦਾ ਪ੍ਰੋਗਰਾਮ ਹੈ, ਜਿਹੜਾ ਪ੍ਰੋਗਰਾਮ ਖਾਲਸੇ ਨੂੰ ਮਹਾਰਾਜ ਜੀ ਨੇ ਬਖਸ਼ਿਆ, ਕਿਉਂਕਿ ਖਾਲਸੇ ਵਿੱਚ ਆਪ ਸਤਿਗੁਰੂ ਆਪ ਅਕਾਲ ਪੁਰਖ ਬਿਰਾਜਮਾਨ ਹਨ। ਸੋ ਸਾਨੂੰ ਗੁਰਮਤਾ ਬਖਸ਼ਿਸ਼ ਕਰਨ, ਸਾਰੇ ਵੱਧ ਚੜ੍ਹ ਕੇ ਆਪਾਂ ਸਾਰੇ ਇਹ ਪ੍ਰੋਗਰਾਮ ਕਰੀਏ, ਪਰ ਅਖੀਰ ਵਿੱਚ ਸਾਰੇ ਅਸੀਂ ਭਾਵੇਂ ਕਿਤੇ ਵੀ ਹਾਂ, ਸਾਡੀ ਆਵਾਜ਼ ਅੱਜ ਇੱਕ ਹੋ ਜਾਵੇ। ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਸਿੱਖੀ, ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਐਸਾ ਹੈ, ਸਾਰੀ ਦੁਨੀਆ ਦੇ ਲੋਕ ਝੋਲੀਆਂ ਕਰਨਗੇ ਕਿ ਐਸੇ ਸੰਤ ਸਿਪਾਹੀ ਹਰ ਦੇਸ਼ ਵਿੱਚ ਆਉਣ, ਐਡੀ ਉੱਚੀ ਸੁੱਚੀ ਸਿੱਖੀ ਦਾ ਐਡਾ ਉੱਚਾ ਸੁੱਚਾ ਆਦਰਸ਼ ਹੈ। ਸੋ ਗੁਰਮਤਾ ਮਹਾਰਾਜ ਅਕਸਰ ਹੋਣਾ, ਅੱਜ ਦੇ ਸਿੱਖ ਸਿੰਘ ਬੇਸ਼ੱਕ ਕਹਿ ਲਈਏ ਵੀ ਆਪਾਂ ਢਿੱਲੇ ਹਾਂ, ਹੋ ਸਕਦਾ ਇਹ ਗੱਲ ਸਾਡੇ 'ਤੇ ਢੁੱਕਦੀ ਹੋਵੇ, ਪਰ ਇਹ ਤਾਂ ਨਹੀਂ, ਆਦ ਤੋਂ ਲੈ ਕੇ ਜਿਹੜੇ ਪਰਮੇਸ਼ਰ ਦੇ ਪਿਆਰੇ ਸੰਤ ਜਨ ਜਾਂ ਗੁਰੂ ਸਾਹਿਬ ਜਾਂ ਗੁਰੂ ਖਾਲਸਾ ਜਿਸ ਕੰਮ ਲਈ ਸਾਰੀਆਂ ਸ਼ਹਾਦਤਾਂ ਕਰਦਾ ਪਾਉਂਦਾ ਆ ਰਿਹਾ ਕਿ ਇਹ ਸਭ ਕੁਝ ਵਿਅਰਥ ਜਾਣਾ, ਨਹੀਂ, ਕੂੜ ਨਹੀਂ ਖੁੱਟੇ ਨਾਨਕਾ ਕੂੜ ਸੱਚ ਰਹੀ। ਸੋ ਮਹਾਰਾਜ ਕਿਰਪਾ ਕਰਨ, ਸਾਡਾ ਗੁਰਮਤਾ ਹੋ ਜਾਵੇ, ਫਿਰ ਸਾਨੂੰ ਕੋਈ ਕਾਲ, ਕੋਈ ਮੌਤ, ਕੋਈ ਗੈਬੀ ਸ਼ਕਤੀ, ਕੋਈ ਐਟਮ ਸ਼ਕਤੀ, ਕੋਈ ਪਰਮਾਣੂ ਸ਼ਕਤੀ, ਕੋਈ ਵੀ ਸਾਡੇ 'ਤੇ ਵਿਆਪ ਨਹੀਂ ਸਕਦੀ। ਗੁਰਮਤੇ ਦੀ
ਪ੍ਰਬਲਤਾ ਹੋ ਜਾਵੇ, ਗੁਰਮਤੇ ਦਾ ਪ੍ਰੋਗਰਾਮ ਜਿਹੜਾ ਉਹ ਅਪਣਾਇਆ ਜਾਵੇ, ਆਪੋ ਆਪਣੇ ਥਾਂ ਸਾਰੇ ਬੇਸ਼ੱਕ ਆਪਣਾ ਯਤਨ ਵੀ ਕਰਨੇ, ਕਾਰੋਬਾਰ ਵੀ ਕਰਨ, ਪਰ ਸਾਡਾ ਧੁਰਾ ਜਿਹੜਾ ਉਹ ਇਕੱਠਾ ਹੋਣਾ ਚਾਹੀਦਾ, ਗੁਰਮਤਾ ਹੋਣਾ ਚਾਹੀਦਾ, ਉਸੇ ਅਨੁਸਾਰ ਹੀ ਤਖ਼ਤ ਸਾਹਿਬਾਨਾਂ 'ਤੇ ਪ੍ਰੋਗਰਾਮ ਹੋਣਾ ਚਾਹੀਦਾ, ਉੱਥੋਂ ਫਿਰ ਸਾਰਾ ਹੁਕਮਨਾਮਾ ਵਿਸ਼ਵ ਵਿੱਚ ਆਵੇ, ਅਸੀਂ ਸਾਰੇ ਸਵੀਕਾਰ ਕਰਾਂਗੇ। ਆਪ ਜੀ ਦੇ ਖਾਲਸਾ ਰਾਜ ਬਾਰੇ ਵਿੱਚ ਥੋੜ੍ਹਾ ਜਿਹਾ ਅਸੀਂ ਸੰਗਤਾਂ ਨਾਲ ਵਿਚਾਰ ਸਾਂਝੇ ਕਰੋ, ਖਾਲਸਾ ਰਾਜ ਕਿਵੇਂ ਹੋ ਸਕਦਾ ਆ, ਅਤੇ ਉਹਨਾਂ ਬਾਰੇ ਗੁਰੂ ਸਾਹਿਬ ਨੇ ਜੋ ਬਚਨ ਕੀਤੇ ਆ ਉਹਨਾਂ ਬਾਰੇ ਤੁਸੀਂ ਥੋੜ੍ਹਾ ਸਾਂਝ ਪਾਓ ਸੰਗਤ ਦੇ ਨਾਲ। ਦਾਸ ਨੂੰ ਇਹ ਸਮਾਂ ਜੇ ਕਹਿ ਲਿਆ ਜਾਵੇ ਤੇ ਸਰੀਰ 'ਤੇ ਹੰਡਾਇਆ, ਜਦ ਸਾਡੇ ਵੀਰਾਂ ਨੇ, ਭਰਾਵਾਂ ਨੇ, ਭੈਣਾਂ ਨੇ ਸਭ ਕੁਝ ਸੰਤਾਪ ਹੰਡਾਇਆ, ਅਤੇ ਦਾਸ ਵੀ ਉਸ ਸਮੇਂ ਵਿੱਚ ਬੇਸ਼ੱਕ ਇਹ ਨਵੀਂ ਨਵੀਂ ਸੇਵਾ ਪਿਤਾ ਜੀ ਸੱਚਖੰਡ 83 'ਚ ਪਧਾਰ ਗਏ ਸਨ, ਦਾਸ ਨੂੰ ਜਥੇਬੰਦੀ ਦੀ ਸੇਵਾ ਵੀ ਮਿਲੀ, ਪਰ ਜਿੰਨਾ ਕੁ ਬਲ, ਜਿੰਨਾ ਕੁ ਪਹਿਰਾ, ਹੱਥੀਂ ਤਾਂ ਇਹ ਸ਼ਸਤਰ ਚੁੱਕੇ ਹਨ ਜਿਹੜੇ ਰਵਾਇਤੀ ਹਨ, ਪਰ ਸੇਵਾ ਲਈ ਜੇ ਕਿਤੇ ਸਮਾਂ ਬਣਦਾ ਰਿਹਾ ਤਾਂ ਉਹ ਨਾਲ ਜਿੱਥੇ ਵੀ ਕੋਈ ਗੁਰਮੁਖ ਪਿਆਰਾ ਹੁਕਮ ਕਰਦਾ ਸੀ, ਜਿੱਥੇ ਵੀ ਸਾਦੇ ਰਹੇ ਨੇ, ਕੋਈ ਗੁਰਮਤਾ ਹੁੰਦਾ ਰਿਹਾ ਅਕਾਲ ਤਖ਼ਤ ਸਾਹਿਬ 'ਤੇ ਵੀ, ਦਾਸ ਉੱਥੇ ਪਹੁੰਚਦਾ ਰਿਹਾ ਗੁਰੂ ਕਿਰਪਾ ਸਾਹਿਬ। ਫਿਰ ਆ ਕਿਰਪਾਨ ਸ਼੍ਰੀ ਸਾਹਿਬ ਦਰਬਾਰ ਸਾਹਿਬ ਦੇ ਐਕਸ਼ਨ ਤੋਂ ਬਾਅਦ ਕਰੀਬ 3 ਸਾਲ ਅੰਦਰ ਨਹੀਂ ਜਾਣ ਦਿੱਤੀ, ਨਾ ਸ਼੍ਰੀ ਸਾਹਿਬ, ਨਾ ਬਰਸ਼ਾ, ਨਿਹੰਗ ਸਿੰਘ ਤਿਆਰ ਬਰ ਤਿਆਰ, ਕੋਈ ਦਰਸ਼ਨ ਮੇਲਾ ਨਹੀਂ ਸੀ ਕਰ ਸਕਦਾ। ਉਹ ਵੀ 2 ਨਿਹੰਗ ਸਿੰਘ ਬਜ਼ੁਰਗ ਅਨੰਦਪੁਰ ਸਾਹਿਬ ਹੋਲੇ ਮਹੱਲੇ 'ਤੇ ਜਿੱਥੇ ਦਾਸਾਂ ਨੇ ਪੜਾ ਲਾਇਆ ਸੀ, ਅਖੰਡ ਪਾਠ ਸਾਹਿਬ ਦਾ ਭੋਗ ਪਿਆ, ਭੋਗ ਤੋਂ ਉਪਰੰਤ ਗੁਰਮੁਖ ਬਜ਼ੁਰਗ ਦੋਵੇਂ ਇਸ ਤਰ੍ਹਾਂ ਆ ਕੇ ਸੰਗਤ ਵਿੱਚ, ਅਤੇ ਮਹਿਕ ਫੜ ਲਿਆ ਅਤੇ ਉੱਚੀ ਉੱਚੀ ਉਹਨਾਂ ਤੋਂ ਗਰਾਗ ਦੀਆਂ ਧੁਨਾਂ ਉੱਠੀਆਂ ਅਤੇ ਕਹਿਣ ਲੱਗੇ, ਖਾਲਸਾ ਜੀ ਸਾਥੋਂ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਜਿਹੜੇ ਨੇ ਉਹ ਛੁੱਟ ਗਏ ਨੇ, ਅਸੀਂ ਨਹੀਂ ਚਾਹੁੰਦੇ ਕਿ ਅਸੀਂ ਆਪਣੇ ਰਵਾਇਤੀ ਸ਼ਸਤਰ ਜਿਹੜੀ ਕਿਰਪਾਨ ਬਰਸ਼ਾ ਇਤਾਦਕ ਹਨ ਇਹ ਲੈ ਕੇ ਦਰਬਾਰ ਸਾਹਿਬ ਜਾਈਏ ਅਤੇ ਤਾਂ ਹੀ ਦਰਸ਼ਨ ਮੇਲਾ ਕਰਨਾ, ਨਹੀਂ ਤਾਂ ਨਹੀਂ ਕਰਨਾ। ਉੱਚੀ ਉੱਚੀ ਉਹਨਾਂ ਕੋਲੋਂ ਵਿਰਾਗ ਵਿੱਚ ਬਚਨ ਹੋਏ। ਦਾਸ ਨੇ ਥੋੜ੍ਹਾ ਜਿਹਾ ਜ਼ਿਕਰ ਨਾਲ ਦੇ ਸਿੰਘਾਂ ਨਾਲ ਕੀਤਾ, ਦਲ ਉੱਥੋਂ ਦਮਦਮ ਸਾਹਿਬ ਨੂੰ ਜਾਣਾ ਸੀ ਵਿਸਾਖੀ ਦੇ ਜੋੜ ਮੇਲੇ 'ਤੇ, ਉਹਨਾਂ ਦਾ ਕਰਨਾ ਤਾਂ ਪਰਮੇਸ਼ਰ ਨੇ ਸੀ ਜੋ ਕਰਨਾ ਸੀ। ਦਾਸ ਨੇ ਉਹਨਾਂ ਦਾ ਜਿਹੜੀ ਉਹ ਅਵਸਥਾ ਵੇਖੀ ਅਤੇ ਮਨ ਵਿੱਚ ਬੜਾ ਇਹ ਵਲਵਲਾ ਜਿਹਾ ਉੱਠਿਆ ਵੀ ਠੀਕ ਹੈ, ਅਸੀਂ ਹੁਣ ਜਾਂਦੇ ਹਾਂ, ਅਸੀਂ ਚੱਕਰਵਰਤੀ ਹਾਂ, ਪ੍ਰਭੂ ਸਤਾ ਨਿਸ਼ਾਨ ਧੌਂਸੇ ਸਾਡੇ ਕੋਲ ਨੇ, ਅਤੇ ਚੱਕਰਵਰਤੀ ਠੀਕ ਆਪਾਂ ਕਹਿ ਤਾਂ ਦਿੰਦੇ ਹਾਂ, ਪਰ ਕਿੰਨੇ ਕੁ ਚੱਕਰਵਰਤੀ ਨਨਕਾਣਾ ਸਾਹਿਬ ਜਿੱਥੋਂ ਸਿੱਖੀ ਤੁਰੀ ਹੈ, ਅਸੀਂ ਉੱਥੇ ਆਜ਼ਾਦ ਨਹੀਂ ਜਾ ਸਕਦੇ, ਅਤੇ ਇੱਥੇ ਵੀ ਜੇ ਆਪਾਂ ਵਿਚਰਨੇ ਹਾਂ, ਪਰ ਹੁਣ ਠੀਕ ਹੈ ਜੋ ਦੁਖਾਂਤ ਵਾਪਰਿਆ ਦਰਬਾਰ ਸਾਹਿਬ ਉਹ ਵੀ ਪਰਮੇਸ਼ਰ ਦਾ ਭਾਣ ਹੈ, ਪਰ ਇਹ ਜੋ ਬਜ਼ੁਰਗਾਂ ਨੇ ਬਚਨ ਕੀਤਾ ਇਹਦੇ ਬਾਰੇ ਖਾਲਸਾ ਜੀ ਕੀ ਸੋਚਣਾ। ਸੋ ਸਾਰਿਆਂ ਸਿੰਘਾਂ ਨਾਲ ਵਿਚਾਰ ਕੀਤੀ, ਕਹਿਣ ਲੱਗੇ ਅਤੇ ਸਾਰੇ ਜਥੇਦਾਰ ਸਾਹਿਬਾਨਾਂ ਨਾਲ ਗੁਰਮਤਾ ਕਰੀਏ। ਦਾਸ ਨੇ ਕਿਹਾ ਚਲੋ ਸਾਰਿਆਂ ਕੋਲ ਗਏ, ਪਰ ਸਾਰਿਆਂ ਵੱਲੋਂ ਥੋੜ੍ਹਾ ਥੋੜ੍ਹਾ ਇਸ ਤਰ੍ਹਾਂ ਦਾ ਹੀ ਝੁਕਾਅ ਆਇਆ ਕਿ ਸਮਾਂ ਅਜੇ ਬੜਾ ਇਸ ਤਰ੍ਹਾਂ ਦਾ ਹੈ, ਹਾਲੀ ਉੱਥੇ ਸ਼ਸਤਰ ਲੈ ਕੇ ਜਾਣਾ ਬੜਾ ਅਸੰਭਵ ਹੈ। ਅਤੇ ਅਖੀਰ ਸਾਰਿਆਂ ਕੋਲ ਗਏ ਵੀ, ਫਿਰ ਵਿਸਾਖੀ 'ਤੇ ਦਲ ਨਾਲ ਨਹੀਂ ਦੱਸ ਗਿਆ, ਪੜਾ 'ਤੇ ਗਿਆ, ਉੱਥੇ ਸਿੰਘਾਂ ਨਾਲ ਕੋਈ 30 ਸਿੰਘ ਅਸੀਂ ਇਕੱਤਰ ਹੋ ਗਏ, 2 ਬੀਬੀਆਂ ਵੀ ਨਾਲ ਸਾਡੇ, ਉਹਨਾਂ ਨੂੰ ਰੋਕਿਆ ਵੀ, ਪਰ ਨਹੀਂ ਆਖਣ ਲੱਗੇ ਅਸੀਂ ਵੀ ਜਾਣਾ। ਮੈਂ ਜੀ ਸਦਕੇ 30 ਸਿੰਘ, ਉੱਧਰ ਰਾਸ਼ਟਰਪਤੀ ਵੀ ਅੰਮ੍ਰਿਤਸਰ ਸਾਹਿਬ ਗਿਆ ਹੋਇਆ ਸੀ, ਬੜੀਆਂ ਪਾਬੰਦੀਆਂ ਸਨ, ਪਰ ਦੱਸ ਰਿਹਾ ਨੇ ਅਰਦਾਸ ਕਰਕੇ ਪੜਾਅ ਤੋਂ ਚਾਲਾ ਮਾਰਿਆ। ਬੜੀ ਰੋਕ ਰੁਕਾਈ ਦੇ ਬਾਅਦ ਵੀ ਅਸੀਂ ਸਰਾਂ ਦੇ ਕੋਲ ਉਸ ਗੇਟ ਅੱਗੇ ਟਰੱਕ ਵਿੱਚ ਇਹ 32 ਸਿੰਘਣੀਆਂ ਅਤੇ ਬਾਕੀ 30 ਸਿੰਘ ਪਹੁੰਚੇ ਜਾ ਕੇ, ਅਤੇ ਉਹਨਾਂ ਕਿਹਾ ਅੱਗੇ ਨਹੀਂ ਜਾਣਾ, ਇਹ ਸ਼ਸਤਰ ਰੱਖ ਦਿਓ। ਦਾਸ ਨੇ ਬੇਨਤੀ ਕੀਤੀ ਕਿ ਅੱਜ ਖਾਲਸੇ ਦਾ ਜਨਮ ਦਿਹਾੜਾ ਹੈ, ਵਿਸਾਖੀ ਦਾ ਪੁਰਬ ਹੈ, ਅਤੇ ਅਸੀਂ ਇਹ ਆਪਣੇ ਰਵਾਇਤੀ ਸ਼ਸਤਰਾਂ ਨਾਲ ਜੇ ਸ਼੍ਰੀ ਅਕਾਲ ਤਖ਼ਤ ਸਾਹਿਬ ਹਰਿਮੰਦਰ ਸਾਹਿਬ ਦਰਸ਼ਨ ਮੇਲੇ ਨਹੀਂ ਕਰ ਸਕਦੇ ਤਾਂ ਸਾਡਾ ਬਾਹਰ ਫਿਰਨਾ ਵੀ ਦਰਕਿਨਾਰ ਹੈ। ਅਸੀਂ ਉਚੇਚਾ ਮਨ ਬਣਾ ਕੇ ਅਰਦਾਸ ਕਰਕੇ ਆਏ ਹਾਂ ਕਿ ਅਸੀਂ ਹਰਿਮੰਦਰ ਕੋਈ ਲੜਾਈ ਕਰਨ ਨਹੀਂ ਆਏ, ਪਰ ਇਹ ਬਚਨ ਲੈ ਕੇ ਜ਼ਰੂਰ ਆਏ ਹਾਂ ਕਿ ਵਾਪਸ ਨਹੀਂ ਆਉਣਾ, ਜੇ ਉਹਨਾਂ ਦਾ ਬਲ ਪਵੇ ਤਾਂ ਰੈਸਟ ਕਰ ਲੈਣ, ਜਾਂ ਜੋ ਭਾਣਾ ਪਰਮੇਸ਼ਰ ਨੇ ਵਰਤਾਉਣਾ ਵਰਤਾਉਣ। ਇਹ ਸਾਰਾ ਫਿਰ ਗੁਰਮਤਾ ਵੀ ਕੀਤਾ, ਬਾਬਾ ਠਾਕਰ ਸਿੰਘ ਜੂਰਾਂ ਨੂੰ ਵੀ ਮਿਲੇ, ਉਹ ਵੀ ਕਹਿਣ ਲੱਗੇ ਮੈਨੂੰ ਵੀ ਨਹੀਂ ਕਿਰਪਾਨ ਲੈ ਕੇ ਜਾਣ ਦਿੰਦੇ, ਬੜਾ ਪੈਰਾ ਇਸ ਤਰ੍ਹਾਂ ਦਾ,
कुछ खाड़कू सिंह भी कह लगे, मैं उन्होंने बेनती की थोड़ी जी ड्यूटी है तुसी करो, पर यह साढ़े अं जे शस्त्र धारी निहंग सिंह ये गुरमता आनंदपुर साहब तो असी करके आए हैं, तुम सारे साढ़े वास्ते अरदास करो कि असी इन्हों शस्त्रा नाल अकाल तख्त साहब श्री हरिमंदर साहब नतमस्तक होइए। सो रोकण के बावजूद भी वह कह लगे कमिश्नर नाल गल कर लो, डीसी नाल कर लो, ऐसे मैं क्या भी असी जाना नहीं कि इतने कोई आ जाए वह विचार जिमें परमेश्वर कराएगा करांगे, वरना असी इतों वापस नहीं जाना, तो हाथों जो कराउंदा समा तुसी करो जो साथों कराएगा। इस तरह फिर वो मोर्चा भी फतेह होया, बचन बिलास होए वड्डे अफसरां नाल, ते उन्हां एड्रैस भी पुछिया दसिया चले गए। सो खालसा राज सतगुरु कृपा करन ए दास ने मेरा भाई ते चाचे का पुत्र जड़ा दरबार साहब शहीद भी होया भगौड़े भी हुए, सब तो पहला एक खालिस्तान का नारा बटाले शहर में लगा से गुरु नानक देव जी के विआह पर, उस तो बाद आनंदपुर साहब लगा से पहला उत्थे से उत्थे घेरे भी गए सिंह जड़े पहले हाईजैकर सन, सतनाम सिंह जी, गजन सिंह जी, गजेंद्र सिंह जी, तो वह भी सारे उत्थे गए। वो कहन लगे असी इत्थे नारे लाउणे ने, तो सानू उत्थों दा पता सी, मैं उन्होंने बेनती की कि तुसी जद गुरु नानक देव जी दी जिहड़ी बरात जां पालकी साहब उधरों वापस आउणी है उदों बहुत संगतां हुंदियां, उदों तुसी इह प्रोग्राम अपना दे भी लओगे तो कोई एडी गल नहीं, तुसी गिरफ्तार नहीं होवोगे, तुसी अगे होणा है, असी मगर घोड़िआं ते होणा है, जिथे भी कहोगे तुहाडा अहीं घेरा जिहड़ा तोड़ा देवांगे। सब तों दास अगे घोड़े ते सी साडे दल, दूसरे भी तरने दल भी सारे उत्थे सन बाबे दे विआह ते, ते इस तरह ही होया। ते दास ने, मैं झूठ ना बोला सच बोल देवा, मैं अज तक अजे खालिस्तान दा नारा अपनी जबान तो नहीं कहा, ये प्रथाएं कवितावां बहुत लिखिया ने, बहुत कुछ किया है, पर अपनी जबान तो मेरे भाई साहब वड्डे जड़े बड़ा चिर भगौड़ा रहे ने, भाई चाचा जी के लड़के जेड़े दरबार साहब शहीद होए ने, एक साडे ताए दा सपुत्र बेचारा मस्तानी फौज सी उन्हूं शीना कांड विच उत्थे जयपुर जोधपुर कल्या, ते हुंदा रहा है सब कुछ, पर दास सब तो पहला उंज ते जिवें खालसे दा हुक्म है उह सिर मत्थे ते है, दास ते इक निमाणा जिहा सेवादार है। दास ये बेनती करता है कि इतों लैके इतों तक महाराज कृपा करे साढ़े विच खालसा ही तत्व आ जाए, तो मंगना असी कि असी तो अकाल पुरख के उत्तर अधिकारी हैं, मंगना नहीं, निश्चल राज है खालसे का, सीमा भी वो कोई नहीं, पर जे सानू सीमा भी मिलती सी 47 वेले साढ़े लीडर ने जाए भाणा मान लो उकाई की जिन्हों वर्गिया ने, तो बजिद होकर अपना आप संभाल लिया सारे लीडर ने, उदो मास्टर तारा सिंह ज्ञानी करतार सिंह उरी सन, इन्होंने एक दो मिनिस्ट्रियां लैके जिन्हों के इधर बंगाल असाम वाल कोई कारखाने भी सन, तो सारी कौम नू मतलब इस झोले में पा दिता, तो आज़ादी का तोहफा जड़ा कहिंदे सन तुहानू पछमी खिते विच बहुत वध अधिकारां वाला स्थान देवांगे, तो की दिता क्या कि ये जराइम पेशा कौम, जदों विधान घड़िया हिंदुस्तान का जिहड़ी धारा सांसियां ते गोरे लाउंदे सन वह धारा सानू आज़ादी का तोहफा मिलिया, इहदी सारी व्याख्या अपना साची साखी वाले भाई कपूर सिंह जी होरां ने भी चंगी तरह उलीकी है। सो यह इस तरह का हुंदा रहा, सो महाराज कृपा करन खालसे का राज ते उहदे अस तक है। कलकी अवतार का भी जड़ा प्रोग्राम है वह भी उदे अस तक है, पर वह कलगी अवतार नहीं कलकी अवतार, विष्णु का छवियां अवतार जिहदा हुण प्रोग्राम चल रहा है, वह भी बहुत शक्तिशाली होना, मतलब 1400 वरा उहदा राज, पर अहंकार उन्होंने भी हो जाना, मीर मेहंदी जां इमाम मेहंदी ने उन्होंने भी जेर कर लेना, तो अकाल पुरख की सर्वोच्चता का सदका वो सारी दुनिया नू सारे ताकतां नू जितने वाला कलकी अवतार उन्हूं मीर मेहंदी जां इमाम मेहंदी, सौ साखियां विच इमाम मेहंदी है, दसम ग्रंथ विच मीर मेहंदी है,
ਕਲਕੀ ਅਵਤਾਰ ਦਾ ਪ੍ਰਸੰਗ ਬਹੁਤ ਵੱਡੇ ਵਿਸਥਾਰ ਵਿੱਚ ਹੈ ਅਤੇ ਜਿਹੜਾ ਮੀਰ ਮਹਿੰਦੀ ਦਾ ਉਹ 5-6 ਪੱਤਰਿਆਂ 'ਤੇ ਹੀ ਹੈ ਅਤੇ ਉਹਨੂੰ ਸਮੇਟਣ ਲਈ ਮਹਾਰਾਜ ਜੀ ਨੇ ਕੀੜਾ ਥਾਪ ਦੇ ਬਾਦਸ਼ਾਹੀ ਲਸ਼ਕਰ ਕਰੇ ਸੁਆਹ ਨਦੀਆਂ ਦੇ ਵਿੱਚ ਡਿੱਬੇ ਦਿਖਾ ਲਏ ਥਲੀ ਕਰੇ ਸਕਾ ਇੱਕ ਕੀੜਾ ਉਹਦੇ ਕੰਨ 'ਚ ਧੱਸ ਜਾਣਾ ਅਤੇ ਉਹਦਾ ਖਾਤਮਾ ਹੋ ਜਾਣਾ ਅਤੇ ਇਹ ਖਾਲਸਾ ਮਰਯਾਦਾ ਕੋਈ ਸਮਾਂ ਆਵੇ ਜੋ ਪ੍ਰੋਗਰਾਮ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪ੍ਰੋਗਰਾਮ ਸੰਪੂਰਨ ਕਰ ਦਿੱਤਾ ਇਹਦਾ ਹਮੇਸ਼ਾ ਦਾ ਗੁਰਮਤਾ ਹੈ ਆਦ ਤੋਂ ਅੰਤ ਤੱਕ ਇੱਕੋ ਹੀ ਮਤਾ ਹੈ ਕਿ ਅਕਾਲ ਪੁਰਖ ਦੇ ਉੱਤਰ ਅਧਿਕਾਰੀ ਰਹਿਣਾ ਅਤੇ ਵਾਹਿਗੁਰੂ ਸ਼ਬਦ ਦੇ ਧਾਰਨੀ ਰਹਿਣਾ ਅਤੇ ਭਗਤੀ ਅਤੇ ਸ਼ਕਤੀ ਦਾ ਸੁਮੇਲ ਰੱਖ ਕੇ ਅਤੇ ਸਾਰੀ ਦੁਨੀਆ ਦਾ ਭਲਾ ਲੋੜ ਪੈਣ 'ਤੇ ਕਿਰਪਾਨ ਨਾਲ ਵੀ ਕਰਨਾ ਨਹੀਂ ਤਾਂ ਅਰਦਾਸ ਵਿੱਚ ਹੀ ਮਾਲਾ ਨਾਲ ਵੀ ਸਾਰਿਆਂ ਦਾ ਭਲਾ ਕਰਨਾ ਅਤੇ ਰਾਜ ਲੈਣਾ ਜਿਵੇਂ ਧਰੂ ਜੀ ਕਹਿੰਦੇ ਹਨ ਸੱਚਖੰਡ ਦਾ ਰਾਜ ਲੈਣਾ ਖਾਲਸਾ ਦਾ ਰਾਜ ਠੀਕ ਹੈ ਕੋਈ ਸਮਾਂ ਜਾਂ ਕੋਈ ਸਾਨੂੰ ਦੇ ਦੇਣ ਖਾਲਸਾ ਬੜਾ ਦਿਆਲੂ ਵੀ ਹੈ ਇਹਨਾਂ ਨੇ ਭਾਈ ਭਾਈ ਦਾ ਪ੍ਰੋਗਰਾਮ ਦਿੱਤਾ ਅਤੇ ਕਹਿਣ ਲੱਗੇ ਨਹੀਂ ਤੁਹਾਨੂੰ ਸਾਰੇ ਅਧਿਕਾਰ ਹੋਣਗੇ ਕਾਹਦੇ ਅਧਿਕਾਰ ਹੋਣੇ ਸਨ ਸਾਨੂੰ ਤੋਹਫ਼ਾ ਜਿਹੜੇ 30-30 ਹਜ਼ਾਰ ਧੱਕਾਂ ਛਡਾ ਕੇ ਵਿਦੇਸ਼ੀ ਹਮਲਾਵਰਾਂ ਤੋਂ ਘਰੋ ਘਰ ਪਹੁੰਚਾਉਂਦੇ ਰਹੇ ਉਹਨਾਂ ਨੂੰ ਅਤੇ DC ਸਰਦਾਰ ਕਪੂਰ ਸਿੰਘ ਨੂੰ ਆਰਡੀਨੈਂਸ ਜਾਰੀ ਕਰ ਦਿੱਤਾ ਕਿ ਇੱਥੇ ਦਸਤਖਤ ਕਰਕੇ ਖਾਲ ਇਹ ਸਿੱਖ ਕੌਮ ਜਰਾਇਮ ਪੇਸ਼ਾ ਕੌਮ ਹੈ ਉਹਨੇ ਕਿਹਾ ਇੱਦਾਂ ਨਹੀਂ ਮੇਰੇ ਨਾਲ ਗੋਲ ਮੇਜ਼ 'ਤੇ ਬਹਿ ਕੇ ਇਸ ਗੱਲ ਦੀ ਵਿਚਾਰ ਕਰੋ ਜੇ ਤੁਸੀਂ ਸਾਬਤ ਕਰ ਦਿਓਗੇ ਤਾਂ ਮੈਂ ਦਸਤਖਤ ਕਰ ਦੇਵਾਂਗਾ ਉਹਨੂੰ ਬਰਤਰਫ ਹੋਣਾ ਪਿਆ ਪੰਡਿਤ ਵਰਗਿਆਂ ਨੇ ਕਰ ਦਿੱਤਾ ਸੋ ਖਾਲਸਾ ਦਿਆਲੂ ਵੀ ਬੜਾ ਹੈ ਪਰ ਜੋ ਸਿਧਾਂਤ ਹੈ ਪ੍ਰੋਗਰਾਮ ਜੋ ਹੈ ਉਹ ਭਾਈ ਜੇ ਸਤਿਗੁਰੂ ਕਿਰਪਾ ਕਰਨ ਅੱਜ ਤੱਕ ਸਾਹਿਬਾਨਾਂ 'ਤੇ ਅਤੇ ਸਾਰੇ ਨਾਨਕ ਨਾਮ ਲੇਵਾ ਸੰਗਤਾਂ ਵਿੱਚ ਠੀਕ ਹੈ ਅਸੀਂ ਜਮ ਜਮ ਸਾਰੇ ਪ੍ਰੋਗਰਾਮ ਵੀ ਕਰੀਏ ਪਰ ਸਾਡਾ ਧੁਰਾ ਜਿਹੜਾ ਹੈ ਸਾਡਾ ਵਿਚਾਰ ਜੋ ਹੈ ਉਹ ਸਾਰਾ ਇੱਕ ਹੋ ਜਾਵੇ ਅੱਜ ਇੱਕ ਹੋ ਜਾਵੇ ਇਕੱਲੇ ਭਾਰਤ 'ਤੇ ਕਿ ਵਿਸ਼ਵ ਵਿੱਚ ਖਾਲਸੇ ਦਾ ਰਾਜ ਦਾ ਹੀ ਪ੍ਰਤੀਕਰਮ ਸਾਰਾ ਹੋ ਰਿਹਾ ਸ਼ਹੀਦੀ ਫੌਜਾਂ ਸਾਰੀਆਂ ਸਾਰੇ ਵਿਸ਼ਵ ਵਿੱਚ ਵਿਚਰ ਰਹੀਆਂ ਨੇ ਹੋ ਸਕਦਾ ਸਮਾਂ ਇੱਦਾਂ ਦਾ ਵੀ ਆਵੇ ਕੋਈ ਸ਼ਾਇਦ ਖਿੱਤਾ ਸਾਨੂੰ ਇਸ ਤਰ੍ਹਾਂ ਦਾ ਵੀ ਮਾਲਕ ਦੇਵੇ ਜਿਵੇਂ ਖਾਲਿਸਤਾਨ ਦੀ ਗੱਲ ਚੱਲਦੀ ਹੈ ਇਹਦੇ ਵਿਰੋਧ ਵਿੱਚ ਨਹੀਂ ਦਾਸ ਖਾਲਸੇ ਦਾ ਰਾਜ ਤਾਂ ਹਮੇਸ਼ਾ ਲੋਚਦਾ ਦਾਸ ਪਰ ਇਹਨਾਂ ਤੋਂ ਮੰਗਣ ਦੀ ਜਿਹੜੀ ਹੈ ਨਾ ਗੱਲ ਉਹ ਵੀ ਜੈਸੀ ਸਟੇਜ ਖਾਲਸੇ ਨੂੰ ਅਕਾਲ ਪੁਰਖ ਨੇ ਬਖਸ਼ੀ ਹੈ ਉਹਦੇ ਅਨੁਸਾਰ ਹਾਂ ਗੁਰਮਤਾ ਤਾਂ ਕਹਿ ਸਕਦੇ ਹਾਂ ਉਹਨਾਂ ਨੂੰ ਆਪਣਾ ਪ੍ਰੋਗਰਾਮ ਤਾਂ ਦੇ ਸਕਦੇ ਹਾਂ ਵਰਨਾ ਜੇ ਉਹਨਾਂ ਕੋਲ ਹੱਥ ਕਰਕੇ ਝੋਲੀ ਕਰਕੇ ਮੰਗਣ ਦੀ ਗੱਲ ਇਹ ਖਾਲਸੇ ਦੇ ਵਿਚਾਰਧਾਰਾ ਦੇ ਅਨੁਕੂਲ ਨਹੀਂ ਕਿਉਂਕਿ ਖਾਲਸਾ ਸਭ ਕੁਝ ਜੋ ਕੁਛ ਵੀ ਹੈ ਅਕਾਲ ਪੁਰਖ ਪਰਾਇਣ ਹੈ ਵਰਨਾ ਕਿਸੇ ਹਕੂਮਤ ਦੇ ਕਿਸੇ ਦੇ ਨਹੀਂ ਸੋ ਅਤੇ ਅਕਾਲ ਪੁਰਖ ਤਾਂ ਸਰਵ ਵਿਆਪੀ ਹੈ ਉਹ ਇਕੱਲੇ ਭਾਰਤ ਵਿੱਚ ਨਹੀਂ ਠੀਕ ਹੈ ਭਾਰਤ ਦੀ ਧਰਤੀ ਪੰਜਾਬ ਦੀ ਧਰਤੀ ਨੂੰ ਮਾਣ ਹੈ ਜਿੱਥੇ ਗੁਰੂ ਸਾਹਿਬਾਨ ਪਰਮੇਸ਼ਰ ਦੇ ਪਿਆਰੇ ਬੇਅੰਤ ਹੋਏ ਹਨ ਅਤੇ ਕੋਈ ਐਸਾ ਪ੍ਰੋਗਰਾਮ ਜੇ ਸਾਰਾ ਗੁਰਮਤਾ ਕੋਈ ਵਿਚਾਰ ਬਣ ਵੀ ਜਾਵੇ ਅਤੇ ਦਾਸ ਉਸ ਵਿੱਚ ਵੀ ਹਾਜ਼ਰ ਹੈ ਅਰਦਾਸ ਵੀ ਕਰਦਾ ਹੈ ਕਿ ਮਹਾਰਾਜ ਆਪ ਜੀ ਦੇ ਸੱਚੇ ਸੁੱਚੇ ਸੇਵਕਾਂ ਨੂੰ ਸਾਰਾ ਪ੍ਰਬੰਧ ਬਖਸ਼ੋ ਜਿਹਦੇ ਅਨੁਸਾਰ ਸਾਰੀ ਦੁਨੀਆ ਵਿੱਚ ਕੱਲ ਤਾਰਨ ਗੁਰੂ ਨਾਨਕ ਆਇਆ ਦਾ ਸਿਧਾਂਤ ਜਗਤ ਜਲੰਦੇ ਨੂੰ ਸ਼ਾਂਤੀ ਮਿਲੇ ਪ੍ਰੇਮ ਮਿਲੇ ਹੇਤ ਦੀ ਚਰਚਾ ਵਿਚਾਰ ਦੀ ਚਰਚਾ ਕੋਈ ਵੀ ਕਰੇ ਉਹ ਲਾਹੇਵੰਦ ਹੈ ਵਾਦ ਵਿਵਾਦ ਦੀ ਜਿਹੜੀ ਚਰਚਾ ਹੈ ਇਹ ਓਡੀ ਵਧੀਆ ਨਹੀਂ ਹੁੰਦੀ ਇਹਦੇ ਵਿੱਚ ਤਾਂ ਹੋਰ ਵਿਰੋਧ ਹੀ ਖੜ੍ਹਾ ਹੁੰਦਾ ਸੋ ਮਹਾਰਾਜ ਕਿਰਪਾ ਕਰਨ ਸਾਨੂੰ ਪ੍ਰੇਮ ਦੀ ਚਰਚਾ ਕਰਨ ਦਾ ਸੁਭਾਗ ਦੇਸ਼ਾਂ ਵਿਦੇਸ਼ਾਂ ਵਿੱਚ ਸੱਤ ਮਿਲੇ ਅਤੇ ਵੱਡੇ ਭਾਗ ਹਨ ਅੰਤ ਇਹ ਪ੍ਰੋਗਰਾਮ ਜਿਹੜਾ ਹੈ ਨਾ ਉਹਦੇ ਅਸਤਕ ਦਾ ਇਹ ਮਹਾਰਾਜ ਅਕਾਲ ਪੁਰਖ ਨੇ ਆਪ ਖਾਲਸਾ ਜੀ ਨੂੰ ਬਖਸ਼ਿਆ ਆਏਗਾ ਸਮਾਂ ਜ਼ਰੂਰ ਸਾਰੀ ਕਿਉਂਕਿ ਪ੍ਰੋਗਰਾਮ ਸਿਧਾਂਤ ਹੀ ਦੱਸਣਾ ਅਤੇ ਬਾਕੀ ਜੇ ਸਾਡਾ ਗੁਰਮਤਾ ਹੋ ਗਿਆ ਨਾ ਕੋਈ ਸਾਡੇ 'ਤੇ ਕੋਈ ਗੈਬੀ ਤਾਕਤ ਨਾ ਪਰਮਾਣੂ ਸ਼ਕਤੀ ਕਿਉਂਕਿ ਖਾਲਸਾ ਸੱਜਿਆ ਮੌਤ ਤੋਂ ਬਾਅਦ ਸੋ ਮਹਾਰਾਜ ਜੀ ਨੇ ਬਹੁਤ ਵੱਡਾ ਆਦਿ ਤੋਂ ਅੰਤ ਤੱਕ ਦਾ ਪ੍ਰੋਗਰਾਮ ਜਿਹਦਾ ਜਾਨਸ਼ੀਨ ਖਾਲਸਾ ਜੀ ਨੂੰ ਬਣਾਇਆ ਸਤਿਗੁਰੂ ਕਿਰਪਾ ਕਰਨਗੇ ਸਾਰੀ ਦੁਨੀਆ 'ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵਿਚਾਰਧਾਰਾ ਗੁਰੂ ਗ੍ਰੰਥ ਸਾਹਿਬ ਗੁਰੂ ਪੰਥ ਦੀ ਵਿਚਾਰਧਾਰਾ ਨੂੰ ਸਾਰੀ ਦੁਨੀਆ ਦੇ ਲੋਕ
ਅਪਣਾਉਣਗੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਖਾਲਸੇ ਨੂੰ ਬਹੁਤ ਉੱਚਾ ਸੁੱਚਾ ਨਿਹਚ ਰਾਜ ਬਖਸ਼ਿਸ਼ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ। ਅਖੀਰ ਵਿੱਚ ਸਵਾਲ ਆ ਵੀ ਤੁਸੀਂ ਫਰਦੇ ਫਰਲੇ ਦੀ ਮਰਿਆਦਾ ਫਰਲੇ ਦਾ ਇਤਿਹਾਸ ਸੰਗਤਾਂ ਨਾਲ ਤੁਸੀਂ ਸਾਂਝਾ ਕਰੋ। ਮਹਾਂਪੁਰਸ਼ਾਂ ਤੋਂ ਬਜ਼ੁਰਗਾਂ ਤੋਂ ਇਹ ਦਾਸ ਨੇ ਸੁਣਿਆ ਸੀ ਅਤੇ ਆਪ ਜੀ ਭਲੀ ਭਾਂਤ ਜਾਣਦੇ ਹੋ, ਸ਼੍ਰੀ ਅਨੰਦਪੁਰ ਸਾਹਿਬ ਜਦੋਂ ਜਾਈਦਾ ਦਰਸ਼ਨ ਮੇਲਾ ਕਰਨ, ਕੇਸਗੜ੍ਹ ਸਾਹਿਬ ਨੂੰ ਜਾਈਦਾ, ਖੱਬੇ ਪਾਸੇ ਮੰਜੀ ਸਾਹਿਬ ਅਤੇ ਦੁਮਾਲ ਘਰ ਦੋ ਨਾਮ ਨਾਲ ਸੁਸ਼ੋਭਿਤ, ਜਿੱਥੇ ਮਹਾਰਾਜ ਜੀ ਦਾ ਸੁਖ ਆਸਣ ਵੀ ਹੁੰਦਾ। ਇਹਦਾ ਪਿੱਛੇ ਜੇ ਇਹਨਾਂ ਨੇ ਸਾਡੇ ਪ੍ਰਬੰਧਕ ਸੱਜਣਾਂ ਨੇ ਅਕਾਲੀ ਸਿੰਘਾਂ ਨੇ ਉਹ ਨਾਮ ਹੀ ਮਿਟਾ ਦਿੱਤਾ ਸੀ ਜਿਹੜਾ ਕਿ ਫਿਰ ਹੁਣ ਲਿਖਿਆ ਗਿਆ ਮੰਜੀ ਸਾਹਿਬ ਅਤੇ ਦਮਾਲ ਘਰ। ਪਤਾ ਚੱਲਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਕੇਸਗੜ੍ਹ ਦੇ ਤਖ਼ਤ 'ਤੇ ਬਚਨ ਕਰ ਰਹੇ ਸਨ ਕਿ ਅਕਾਲ ਪੁਰਖ ਦੇ ਜਿਵੇਂ ਦੋ ਸਰੂਪ ਨਿਰਗੁਣ ਅਤੇ ਸਰਗੁਣ, ਸਰਗੁਣ ਸਰੂਪ ਕਿਹੋ ਜਿਹਾ ਹੈ, ਕੋਈ ਗੁਰੂ ਦਾ ਪਿਆਰਾ ਸਾਨੂੰ ਉਹ ਸਰਗੁਣ ਸਰੂਪ ਦਾ ਦਰਸ਼ਨ ਕਰਾ ਸਕਦਾ ਹੈ। ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਕੇਸਗੜ੍ਹ ਤਖ਼ਤ ਸਾਹਿਬ 'ਤੇ ਬਚਨ ਕਰ ਰਹੇ ਸਨ। ਬਾਬਾ ਫਤਿਹ ਸਿੰਘ ਜੀ ਉੱਠ ਕੇ ਉੱਥੋਂ ਜਿਹੜਾ ਇਸ ਅਸਥਾਨ ਹੈ ਮੰਜੀ ਸਾਹਿਬ ਦਮਾਲਗੜ੍ਹ ਉੱਥੇ ਜਾ ਕੇ ਅਤੇ ਆ ਮਹਾਂਕਾਲ ਸਰੂਪ ਜਿਹੜੇ ਫਰਲੇ ਵਾਲੇ ਸਿੰਘ ਦੂਸਰੇ ਆਪ ਜੀ ਸਾਰੇ ਗੁਰਮੁਖੀ ਦਸਤਾਰ ਵਾਲੇ, ਪ੍ਰੋਗਰਾਮ ਸਾਰਾ ਇੱਕ ਹੀ ਹੈ, ਇਹ ਨਹੀਂ ਕੋਈ ਤੁਹਾਡੇ ਕੋਲ ਵੱਖਰਾ ਹੈ ਜਾਂ ਦਾਸ ਕੋਲ ਕੋਈ ਵੱਖਰਾ, ਨਹੀਂ, ਇਹ ਅਕਾਲ ਪੁਰਖ ਦਾ ਸਰਗੁਣ ਸਰੂਪ। ਬਾਕੀ ਬਾਅਦ ਵਿੱਚ ਜਦੋਂ ਮਤਲਬ ਜ਼ਿਆਦਾ ਅਸੀਂ ਗੇੜ ਜਦੋਂ ਸਾਰਾ ਵਹੀਰ ਚੱਲਿਆ ਸੀ, ਮਤਲਬ ਉਦੋਂ ਵੀ ਪੰਜ ਜਥੇ ਬਣਾ ਕੇ ਜਦੋਂ ਵੇਖਿਆ ਕਿ ਦਰਬਾਰ ਸਾਹਿਬ ਵੀ ਦੁਰਾਨੀਆਂ ਨੇ ਅਹਿਮਦ ਵਰਗਿਆਂ ਨੇ ਇਹਨਾਂ ਦਾ ਵੀ ਪੈਰਾ ਢਿੱਲਾ ਕੀਤਾ ਅਤੇ ਫਿਰ ਵਿਚਾਰ ਹੋਈ ਕਿ ਇਨਸਾਨ ਸਿੱਖ ਦਾ ਸਿੰਘ ਦਾ ਸਿਰ ਨਾਲ ਦਾਈਆ ਹੁੰਦਾ ਅਤੇ ਜਿਹੜੇ ਚੰਗੇ ਵਿਚਾਰਵਾਨ ਨਾਮ ਸਿਮਰਨ ਵਾਲੇ ਜਿਨ੍ਹਾਂ ਨੇ ਸੇਵਾ ਵੀ ਪੰਥ ਵਿੱਚ ਬੜੀ ਕੀਤੀ ਹੈ ਉਹਨਾਂ ਨੂੰ ਇਹ ਮਹਾਂਕਾਲ ਸਜਾਇਆ ਜਾਵੇ। ਇਸ ਤੋਂ ਨਿਹੰਗ ਸਿੰਘਾਂ ਵਿੱਚ ਕੋਈ ਹੋਰ ਉੱਚੀ ਡਿਗਰੀ ਨਹੀਂ ਅਤੇ ਬਾਬਾ ਫਤਿਹ ਸਿੰਘ ਜੀ ਨੇ ਇਹ ਸਰੂਪ ਧਾਰਨ ਕਰਕੇ ਤਾਂ ਹੀ ਸਾਨੂੰ ਨਿਹੰਗ ਸਿੰਘ ਫੌਜਾਂ ਨੂੰ ਬਾਬਾ ਫਤਿਹ ਸਿੰਘ ਦੀ ਫੌਜ ਦਾ ਲਕਬ ਮਿਲਦਾ ਹੈ ਕਿ ਇਹ ਬਾਬਾ ਫਤਿਹ ਸਿੰਘ ਦੀ ਫੌਜ ਹੈ। ਬਾਬਾ ਫਤਿਹ ਸਿੰਘ ਜੀ ਉਸ ਦਮਾਲਗੜ੍ਹ 'ਤੇ ਜਾ ਕੇ ਇਹ ਮਹਾਂਕਾਲ ਵਾਲਾ ਸਰੂਪ ਧਾਰਨ ਕਰਕੇ ਵਰਸ਼ਾ ਕਿਰਪਾਨ ਢਾਲ ਲੈ ਕੇ ਦਮਾਲਾ ਏ ਫਰਲਾ ਚਲਾ ਕੇ ਅਤੇ ਜਾ ਕੇ ਸਤਿ ਸ਼੍ਰੀ ਅਕਾਲ ਦਾ ਜੈਕਾਰਾ ਗਜਾ ਕੇ ਅਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗਜਾਉਂਦੇ ਹੋਇਆਂ ਕਿਹਾ ਕਿ ਮਹਾਰਾਜ ਅਕਾਲ ਪੁਰਖ ਦਾ ਸਰਗੁਣ ਸਰੂਪ ਇਹ ਹੈ। ਸੁਫਰਲੇ ਦੀ ਬਹੁਤ ਮਹਾਨਤ ਹੈ। ਅੱਜ ਤਾਂ ਥੋੜ੍ਹਾ ਇਹ ਵੀ ਕੁਛ ਸੌਖਾ ਹੋ ਗਿਆ, ਨਹੀਂ ਤਾਂ ਭਾਈ ਪੁਰਾਤਨ ਜਿਹੜੀ ਮਰਿਆਦਾ ਸੀ ਜੇ ਕੋਈ ਸਿੰਘ ਦਲਾਂ ਵਿੱਚ ਆਉਂਦਾ ਸੀ ਪਹਿਲਾਂ ਉਹਨਾਂ ਨੂੰ ਕੁੜਤੀ ਜਾਂ ਕਛਹਿਰਾ ਦਿੱਤਾ ਜਾਂਦਾ ਸੀ, ਫਿਰ ਉਹਨੂੰ ਜਹਾਜ਼ ਗੱਡੇ ਦੀ ਸੇਵਾ, ਫਿਰ ਘੋੜਿਆਂ ਦੀ ਲਿੱਦ ਦਾ, ਜਾਂ ਫਿਰ ਜਿਹੋ ਜਿਹੀ ਯੋਗਤਾ ਹੁੰਦੀ ਸੀ ਲੰਗਰ ਵਿੱਚ ਲਾਉਣ ਦਾ ਜਾਂ ਗ੍ਰੰਥੀ ਸਿੰਘ ਦੀ ਸੇਵਾ ਲੈਣ ਦਾ, ਇਸ ਤਰ੍ਹਾਂ ਜਿਹੜਾ ਕੋਈ ਗੁਰਮੁਖ ਪਿਆਰਾ 50-60 ਸਾਲ ਨਿਭਾਉਂਦਾ ਸੀ ਉਹਦੀ ਯੋਗਤਾ ਅਨੁਸਾਰ ਉਹਨੂੰ ਫਿਰ ਇਹ ਮਹਾਂਕਾਲ ਦਾ ਇਹ ਫਰਲੇ ਦਾ ਪ੍ਰੋਗਰਾਮ ਦਿੰਦੇ ਸਨ। ਅੱਜ ਥੋੜ੍ਹਾ ਸੁਖਾਵਾਂ ਵੀ ਹੋ ਗਿਆ, ਕਈ ਵਾਰ ਕਹਿ ਕੁਆ ਕੇ ਵੀ ਆਪਣਾ ਹੋ ਜਾਂਦਾ ਹੈ ਕੰਮ, ਵਰਨਾ ਇਹ ਸਭ ਤੋਂ ਉੱਚਾ ਨਿਹੰਗ ਸਿੰਘ ਫੌਜਾਂ ਵਿੱਚ ਇਹ ਉੱਚਾ ਸਥਾਨ ਹੈ ਅਤੇ ਖਾਲਸਾ ਸਾਰਾ ਹੀ ਗੁਰੂ ਸਰੂਪ ਹੈ, ਐਸੀ ਕੋਈ ਗੱਲ ਨਹੀਂ। ਸੋ ਇਹ ਫਰਲੇ ਦੀ ਮਰਿਆਦਾ ਆਪਾਂ ਗੁਰਮੁਖੀ ਦਸਤਾਰ 'ਤੇ ਕੋਈ ਵੀ ਕਿਰਤ ਵਿਰਤ ਕਰ ਸਕਦੇ ਹਾਂ, ਸਿਰ 'ਤੇ ਭਾਰ ਚੁੱਕ ਸਕਦੇ ਹਾਂ। ਇੱਥੇ ਤਾਂ ਪੁਰਾਤਨ ਸਿੰਘਾਂ ਲੀੜਾ ਵੀ ਛੱਤੜੀ ਵੀ ਨਹੀਂ ਸਨ ਲੈਂਦੇ ਅਤੇ ਨਾ ਬਰਾਜਦੇ ਸਨ, ਸਿਰ ਇਸ ਤੋਂ ਵੱਧ ਬਰਾਜਣਾ ਨਹੀਂ। ਜਿਹਨਾਂ ਮਹਾਂਪੁਰਸ਼ਾਂ ਜਥੇਦਾਰ ਸਾਹਿਬਾਨਾਂ ਨੇ ਸਾਡੇ ਦਲ ਦਾ ਨਾਮ ਰੱਖਿਆ ਉਹਨਾਂ ਦਾ ਇਸ ਤਰ੍ਹਾਂ ਹੀ ਸੀ, ਉਹ ਇਸ ਤੋਂ ਵੱਧ ਬਰਾਜਦੇ ਨਹੀਂ ਸਨ। ਹਰ ਵੇਲੇ ਕਮਰ ਕੱਸਾ, ਦੋ ਤਿੰਨ ਸ਼੍ਰੀ ਸਾਹਿਬਾਂ, ਛੋਟੇ ਸ਼ਸਤਰ, ਨਿਸ਼ਾਨ ਸਾਹਿਬ, ਪਊਏ ਖੁੰਟੀ ਵਾਲੇ ਅਤੇ ਸਾਤਵੇਂ ਸਲੋਤਰ ਅਤੇ ਸੇਵਾ ਕਰਨੀ ਸਾਰੀ। ਸੋ ਇਹ ਨਿਹੰਗ ਸਿੰਘਾਂ ਵਿੱਚ ਸਭ ਤੋਂ ਉੱਚੀ ਸਟੇਜ ਹੈ ਮਹਾਂਕਾਲ ਦਾ ਸਰੂਪ ਫਰਲੇ ਵਾਲਾ। ਬਾਕੀ ਸਾਰੀ ਮਰਿਆਦਾ ਇੱਕ ਹੈ ਸਾਰੀ ਗੁਰੂ ਕੇ ਸਿੱਖਾਂ ਦੀ। ਦਾਸ ਗੁਰਮੁਖੀ ਦਮਾਲੇ ਬੜਾ ਚਿਰ ਰਿਹਾ, 300 ਸਾਲਾ ਸ਼ਹੀਦੀ ਸ਼ਤਾਬਦੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਨਾਲ 13 ਦਿਨ ਦਲ ਵੀ ਗਿਆ ਸੀ ਅਤੇ ਆਪਣਾ ਇਹ ਸ਼ਹੀਦੀ ਜੋੜ ਮੇਲਾ 300 ਸਾਲਾ
जान के पिता जी भी होर भी सियाने सिंघां ने बचन किया कि आप पांच सिंह महाकाल सजिए ये अधिकार कल्ले बुढ़े दल दे सिंह जथेदार करते सन बाकी नहीं हूँ तो सारे थोड़ा थोड़ा चल गया है। सो दास नूं फिर उत्थे ये महान पुरब जानदिया होया पिता जी भी सारे सारे सिंघां ने भी ते जद तक गुरमुखी दस्तार सन सारा हुण भी किरत ते अजे भी दास कर लैंदा पर इत्थे उपर नहीं कोई चीज़ जी मतलब क्योंकि निशान है महाराज जी का। सो फरले की बड़ी वड्डी परंपरा इहनू महाकाल का दर्जा भी देंदे हन ते बाकी तो सारी मर्यादा एक ही है कोई ऐसी गल नहीं। सो इस दा निहंग सिंघां विच इस तो उत्ते कोई भी स्टेज नहीं ते ये जिहड़ी गल है ये योगता वेख के हुंदी सी जिन्हां ने काफ़ी शरीरक तौर पर भी गुरु पंथ की सेवा की होए उन्होंने ये माण मरतबा बख्शिश होया करता सी। अज थोड़ा जहा कुछ सौखा होया कुछ पता नहीं समय ने इदा की करवट ली है बुढ़ा दल सारे तो श्रोमणी पर उत्थे भी बहुत वाद विवाद समय ने खड़काया तो गुरमते तो दूर बैठे हाँ असी सारे देश के अपना बोलबाला आते सब करने हैं पर अज समय ने ऐसी करवट ली है साडा आपो विच भी ओना गुरमता नहीं पर ये हमेशा नहीं रहना गुरमता जरूर होना है। अते आज तो लैके भलिया पुरशा की जिहड़ी कमाई है परमेश्वर के प्यारियों की भावें किसी देश का भावें किसी वर्ण का तो जिहड़ी गुरु साहिबां दी गुरु खालसे की कमाई है उन्हों कौन रद्दो बदल कर सकता है सिर्फ लोड़ है सतगुरु कृपा करन असी गुरु ग्रंथ ते गुरु पंथ सारे मिल के आपां बनदे हाँ इहदी ताबिया विच आ के गुरमता करिए उस गुरमते अनुसार विश्व भर में असी अकाल पुरख के बोलबाले नूं कायम कर सकते हैं गुरु महाराज करवा रहे हैं। सो सतगुरु सच्चे पातशाह की मेहर का सदका ये जरा इस तो अगे होर कोई अज आप सीधे भी बरात जाने पर इस तरह उपर बस्तर नहीं लै सकते पुरातन सिंह जड़े सन वो इनू सिर्फ सलामी नहीं समझते सिर्फ दस्तार कंघा दोनों टाइम करना उदों अपने कोल मतलब शस्त्र मोढ़े ते चिणके ते दमाला भी सजाउणा दोनों टाइम चिणके सजाउणा इह नहीं पी टोपी वांगू लाउणा या करना नहीं। सो बहुत उच्ची सुची मर्यादा अकाल पुरख ने आप ही गुरु साहिबां नूं बख्शी आप गुरु खालसे नूं बख्शी जिहड़ी थोड़ी घणी गुरु का खालसा सारे निभाउंदा आ रहा है। आएगा समा बदौलत गुरु साहिबानां दी शहादतां दा परमेश्वर दे प्यारियां दी भगती दा ये सकारात्मक होना है। आज वो प्रोग्राम सारे विश्व भर में चल रहे हैं इन्होंने बहुत वड्डी पद्धर ते आउणा है ये तो हुण आखिरी समय अकाल पुरख बड़ा दयालु है उन्हों कोई तौखला नहीं कि मेरी कोई स्टेज सामभ लवेगा सानू तो थोड़ा बहुता आ जाता है फलाने कोई ज़्यादा ताकत हो गई है शायद मेरी स्टेज नू सामभ लवे उन्हों नहीं वह सब की कीती झोले में पाँदा वो वाल ज्ञान के नेत्रा नाल कोई उंगल नहीं कर सकता अग्ञानता बच्च कोई लोग रब न भी गालां कढ़ी फिरते हैं। सो महाराज जी ने इस तो अगे बेशक जम जम के कलकी अवतार भी आने जुगां दी प्रथा भी चलती रही पर जिहड़ी मर्यादा गुरु गोबिंद सिंह महाराज जी ने सुभाए मान कीती है ये हमेशा चढ़दी अंकला विच रहेगी। अखीर विच बाबा जी ने बेनती है कि संगतां नाल पांच दस मिनटां लई एक कविता भी सांझी करन बाबा जी काफ़ी कविता लिखण दे माहर हन सो बेनती है बाबा जी नूं पांच एक दस मिनट वास्ते संगतां नाल एक कविता शेयर करन।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਤਸੰਗਤ ਗੁਰੂ ਰੂਪ ਖਾਲਸਾ ਜੀਓ, ਦਾਸ ਨੂੰ ਬਚਪਨ ਤੋਂ ਆਪ ਜੀ ਦੀ ਸ਼ਰਨ ਵਿੱਚ ਰਹਿਣ ਦਾ ਸੁਭਾਗ ਪ੍ਰਾਪਤ ਹੋਇਆ, ਜਿਸ ਦਾ ਸਦਕਾ ਬਚਪਨ ਤੋਂ ਥੋੜ੍ਹੇ ਬਹੁਤੀਆਂ ਕਵਿਤਾਵਾਂ ਸਮੇਂ ਅਨੁਸਾਰ ਕਦੇ ਨਾ ਕਦੇ ਦਾਸ ਦੇ ਅਨੁਭਵ ਵਿੱਚ ਆਉਂਦੀਆਂ ਰਹੀਆਂ, ਲਿਖਦਾ ਵੀ ਰਿਹਾ, ਬਹੁਤ ਸਾਰੀਆਂ ਅੱਗੇ ਪਿੱਛੇ ਵੀ ਹੋ ਗਈਆਂ। ਅਤੇ 300 ਸਾਲਾਂ ਗੁਰੂ ਖਾਲਸੇ ਦੇ ਜਨਮ ਦਿਹਾੜੇ 'ਤੇ ਇਹ ਕੁਝ ਕਵਿਤਾਵਾਂ ਦਾ ਸੰਗ੍ਰਹਿ ਪੁਸਤਕ ਦੇ ਰੂਪ ਵਿੱਚ, ਜਿਹਦਾ ਸਿਰਲੇਖ ਹੈ ਨਿਆਰਾ ਖਾਲਸਾ, ਉਹਦੇ ਵਿੱਚ ਕਵਿਤਾਵਾਂ ਤਾਂ ਬੜੀਆਂ ਸਮੇਂ ਸਮੇਂ ਦੇ ਅਨੁਸਾਰ ਨੇ, ਕੁਛ ਬੁੱਧੀ ਅਨੁਸਾਰ, ਪਰ ਇਹਦਾ ਸਿਰਲੇਖ ਹੈ ਪੰਥ ਗੁਰਮਤੇ ਦੀ ਘਾਟ। ਆਓ ਖਾਲਸਾ ਜੀ ਗੁਰਮਤਾ ਕਰੀਏ, ਆਓ ਖਾਲਸਾ ਜੀ ਗੁਰਮਤਾ ਕਰੀਏ, ਮੌਤ ਖਾਲਸੇ ਤਾਈਂ ਡਰਾਏ ਕਿਹੜੀ, ਫੌਜ ਖਾਲਸਾ ਪੁਰਖਿਆ ਕਾਲ ਜੀ ਕੀ, ਸ਼ਕਤੀ ਕਾਲ ਦੀ ਸਾਨੂੰ ਦਬਾਏ ਕਿਹੜੀ, ਆਓ ਖਾਲਸਾ ਜੀ ਗੁਰਮਤਾ ਕਰੀਏ, ਮੌਤ ਖਾਲਸੇ ਤਾਈਂ ਡਰਾਏ ਕਿਹੜੀ, ਫੌਜ ਖਾਲਸਾ ਪੁਰਖਿਆ ਕਾਲ ਜੀ ਕੀ, ਸ਼ਕਤੀ ਕਾਲ ਦੀ ਸਾਨੂੰ ਦਬਾਏ ਕਿਹੜੀ, ਸ਼ੇਰ ਤਲੀ ਤਰ ਗੋਬਿੰਦ ਦੀ ਗਲੀ ਜਾ ਕੇ, ਤਾਕਤ ਖਾਲਸੇ ਤਾਈਂ ਧਮਕਾਏ ਕਿਹੜੀ, ਪਿੱਛੋਂ ਮੌਤ ਤੋਂ ਪਾਈ ਹੈ ਅਸਾਂ ਜ਼ਿੰਦਗੀ, ਸ਼ੇਰ ਖਾਲਸੇ ਮੌਤ ਫਿਰ ਆਏ ਕਿਹੜੀ, ਜੁਗੋ ਜੁਗ ਅਟਲ ਸਰਕਾਰ ਸੱਚੀ, ਗਾਲਬ ਝੂਠੀ ਸਰਕਾਰ ਹੋ ਜਾਏ ਕਿਹੜੀ, ਜ਼ੁਲਮ ਖਾਲਸੇ ਰੋਕਣੇ ਵਿਸ਼ਵ ਪਰ ਚੋਂ, ਜ਼ੁਲਮ ਖਾਲਸੇ ਦੇ ਤਾਕਤ ਟਾਏ ਕਿਹੜੀ, ਪਰ ਤੂੰ ਭੁੱਲ ਕੇ ਆਦਰਸ਼ ਗੁਰੂ ਗੋਬਿੰਦ ਸਿੰਘ ਦਾ, ਅੱਜ ਹੋ ਰਿਹਾ ਬਹੁਤ ਖੁਆਰ ਪੰਥਾ, ਗੁਰੂ ਗੋਬਿੰਦ ਸਿੰਘ ਜੀ ਕੇ ਜੋ ਅਨੁਕੂਲ ਨਹੀਂ, ਕਰ ਰਿਹਾ ਤੂੰ ਅੱਜ ਕਾਰ ਪੰਥਾ, ਤੇਰੀ ਪੱਤ ਦੇ ਸਭ ਥਾਂ ਉੱਡਣ ਸ਼ੋਸ਼ੇ, ਕੋਈ ਰਿਹਾ ਨੀ ਤੇਰਾ ਵਾਕਾਰ ਪੰਥਾ, ਟੈਂਕਾਂ ਨਾਲ ਹਰਿਮੰਦਰ ਤੇ ਹੋਣ ਹਮਲੇ, ਤੇਰੀ ਫੁੱਟ ਦੀ ਤੈਨੂੰ ਹੈ ਮਾਰ ਪੰਥਾ, ਤੇਰੀ ਫੁੱਟ ਨੌਜਵਾਨਾਂ ਦਾ ਖੂਨ ਪੀਤਾ, ਹੀਰੇ ਕੌਮ ਦੇ ਰੁਲੇ ਬੇਸ਼ੁਮਾਰ ਪੰਥਾ, ਆਓ ਰਲ ਕੇ ਸਾਰੇ ਗੁਰੂ ਪੰਥ ਬਣੀਏ, ਆਓ ਰਲ ਕੇ ਸਾਰੇ ਗੁਰੂ ਪੰਥ ਬਣੀਏ, ਅਮਕੇ ਟਿਮਕਿਆਂ ਫਲਾਣਿਆਂ ਦੀ ਲੋੜ ਕੋਈ, ਨਿਰਪੱਖ ਨਿਰਾਰਥ ਨਿਰਸਵਾਰਥ ਸਲੈਕਸ਼ਨ ਕਰੀਏ, ਤਕੀਏ ਸ਼ਾਹੀ ਇਲੈਕਸ਼ਨਾਂ ਦੀ ਲੋੜ ਕੋਈ ਨਹੀਂ, ਸੱਚੇ ਆਗੂ ਅਕਾਲੀ ਦੀ ਅਰਦਾਸ ਕਰੀਏ, ਕੂੜੇ ਕਾਲੀਆਂ ਦੀ ਰਹੀ ਲੋੜ ਕੋਈ ਨਹੀਂ, ਹਰ ਸਮੱਸਿਆ ਨਜਿੱਠੀਏ ਹੋ ਕੱਠੇ, ਕੱਲੇ ਕੱਲੇ ਹੁਣ ਮਰਨ ਦੀ ਲੋੜ ਕੋਈ ਨਹੀਂ,
ਗੁਰਮੁਖਾਂ ਦੀ ਸੰਤ ਦਾ ਜੋੜ ਮੇਲਾ, ਨਾ ਦੁੱਖਾਂ ਮਨਮੁਖਾਂ ਦੀ ਲੋੜ ਕੋਈ ਨਹੀਂ, ਮੋਹਰੇ ਧਰਮ ਤੇ ਪਿੱਛੇ ਰਾਜਨੀਤ ਰੱਖੀਏ, ਕੁਟਲੇ ਧਰਮ ਸਿਆਸਤ ਦੀ ਲੋੜ ਕੋਈ ਨਹੀਂ, ਵੱਖੋ ਵੱਖਰੇ ਬਹੁਤ ਹਨ ਪੰਥ ਬਣ ਗਏ, ਗੁਰੂ ਗੋਬਿੰਦ ਸਿੰਘ ਦੇ ਪੰਥ ਦੀ ਭਾਲ ਕਰੀਏ, ਜਥੇਬੰਦੀਆਂ ਬੇਸ਼ੱਕ ਵਧਣ ਫੁਰਨ, ਮਨ ਮਤ ਦੱਬ ਕੇ ਗੁਰਮਤ ਦੀ ਚਾਲ ਕਰੀਏ, ਸਰਬੰਸ ਸਤਿਗੁਰਾਂ ਕਿਸ ਲਈ ਵਾਰਿਆ ਸੀ, ਐ ਖਾਲਸਾ ਜੀ ਕੁਝ ਖਿਆਲ ਕਰੀਏ, ਵਿੱਚ ਖਾਕ ਦੇ ਰੁੱਲ ਗਈ ਅੰਖ ਸਾਡੀ, ਗੁਰੂ ਪੰਥ ਦਾ ਉੱਚਾ ਇਕਬਾਲ ਕਰੀਏ, ਇੱਕ ਹੱਥ ਮਾਲਾ ਦੂਜੇ ਤੇਗ ਫੜ ਕੇ, ਕਾਇਮ ਖਾਲਸਈ ਜਾਓ ਜਲਾਲ ਕਰੀਏ, ਓਟ ਪੁਰਖ ਅਕਾਲ ਦੀ ਰੱਖ ਇੱਕੋ, ਮਾਨ ਸਿੰਘਾਇਆ ਕਾਲਿਆ ਕਾਲ ਕਰੀਏ, ਇੱਕ ਹੱਥ ਮਾਲਾ ਦੂਜੇ ਤੇਗ ਫੜ ਕੇ, ਕਾਇਮ ਖਾਲਸਈ ਜਾਓ ਜਲਾਲ ਕਰੀਏ, ਓਟ ਪੁਰਖ ਅਕਾਲ ਦੀ ਰੱਖ ਇੱਕੋ, ਮਾਨ ਸਿੰਘਾਇਆ ਕਾਲਿਆ ਕਾਲ ਕਰੀਏ। ਇਹਨਾਂ ਸ਼ਬਦਾਂ ਨਾਲ ਖਿਮਾ ਕਰ ਜਾ ਚੁੱਕਿਆ ਕਵਿਤਾ ਵਿੱਚ, ਜਾਂ ਉਸ ਤਰ੍ਹਾਂ ਬੋਲਦਿਆਂ ਅਣਜਾਣਤਾ ਵਿੱਚ ਹੋਈਆਂ ਭੁੱਲਾਂ ਦੀ ਸਤਿਗੁਰਾਂ ਤੋਂ ਉਹਨਾਂ ਤੋਂ ਅਰੋਸਵਾਈ ਸਾਰੀ ਸਤਸੰਗਤ ਤੋਂ ਦਾਸ ਨਿਮਰਤਾ ਸਹਿ ਖਿਮਾ ਦੀ ਦਾਤਨਾ ਕਰਦਾ ਹੋਇਆ, ਅਤੇ ਆਪ ਸਰਬੱਤ ਸੰਗਤਾਂ ਨੂੰ, ਗੁਰਮੁਖ ਪਿਆਰਿਆਂ ਨੂੰ, ਪਤਵੰਤ ਦੇ ਸੱਜਣਾਂ ਨੂੰ, ਮਲਕ ਸਾਹਿਬ ਜੀ ਨੇ ਵੀ ਜੋ ਬਹੁਤ ਵੱਡਾ ਉਦਮ ਉਪਰਾਲਾ ਵਿਦਿਅਕ ਤੌਰ 'ਤੇ ਕੀਤਾ ਹੈ, ਅਤੇ ਇਸ ਮਾਮਲਾ ਦਾ ਸੋ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਦੱਸ ਰਿਹਾ ਨੂੰ ਆਪ ਇਹ ਟਾਈਮ ਦਿੱਤਾ ਹੈ ਅਤੇ ਦਰਸ਼ਨ ਮੇਲਾ ਕਰਨ ਦਾ ਸੁਭਾਗ ਬਖਸ਼ਿਆ, ਦਾਸ ਆਪਣੇ ਜਥੇ ਸਾਹਿਬ ਵੱਡੇ ਭਾਗ ਸਮਝਦਾ, ਸੋ ਦਾਸ ਤੋਂ ਬੋਲਦਿਆਂ ਬੋਲਦਿਆਂ ਕੋਈ ਐਸੇ ਸ਼ਬਦ ਵਰਤੇ ਗਏ ਹੋਣ ਕਵਿਤਾ ਵਿੱਚ ਜਾਂ ਉਸ ਤਰ੍ਹਾਂ ਵਾਰਤਕ ਬਚਨਾਂ ਵਿੱਚ, ਅਤੇ ਦਾਸ ਐਸੇ ਸ਼ਬਦਾਂ ਦੇ ਜੋ ਗੁਰਮਤ ਦੇ ਅਨੁਕੂਲ ਨਹੀਂ, ਖਾਲਸੇ ਸਿਧਾਂਤ ਦੇ ਅਨੁਕੂਲ ਨਹੀਂ, ਗੁਰੂ ਗ੍ਰੰਥ ਸਾਹਿਬ ਜੀ ਦੇ ਅਨੁਕੂਲ ਨਹੀਂ, ਐਸੇ ਬਚਨਾਂ ਦੀ ਸਰਬੱਤ ਸੰਗਤਾਂ ਤੋਂ ਨਿਮਰਤਾ ਸਹਿਤ ਖਿਮਾ ਦੀ ਦਰਸ਼ਨਾ ਕਰਦਾ ਹੋਇਆ ਦਾਸ ਆਪਣਾ ਫਤਿਹ ਦਾ ਪਾਕੀ ਹੈ। ਆਓ ਗੁਰੂ ਫਤਿਹ ਬੁਲਾਈਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਕ ਜਾਵੇ ਸੁਨ ਹਾਲੋ ਜਾਵੇ ਫਤਿਹ ਪਾਵੇ, ਰੱਖ ਲੈਣੀ ਬਿਰਦ ਬਣੇਗੀ ਲਾਦ, ਹੜੀਓ ਤਪੀਓ ਸ਼ਹੀਦੋ ਸਿੰਘੋ ਸਾਹਿਬੋ, ਸਰਬੱਤ ਗੁਰੂ ਕੇ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ। ਬੰਕੀਆਂ ਪਾਤਸ਼ਾਹ ਜੀਓ ਤੇਰਾ ਖਾਲਸਾ ਜਪੇ ਅਕਾਲ ਅਕਾਲ, ਬੰਕੀਆਂ ਫੌਜਾਂ ਦਿਓ ਮਾਲਕੋ ਸਚਿਓ ਸਤਿਗੁਰੋ, ਤਿਆਰ ਪਰ ਤਿਆਰ ਬੋਲੇ ਸੋਨਿਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਬਾਬਾ ਜੀ ਨੇ ਆਪ ਜੀ ਨੂੰ ਗੁਰਚਰਨ ਰਾਹੀਂ ਜੋ ਸਵਾਲ ਜਵਾਬਾਂ ਰਾਹੀਂ ਸਾਨੂੰ ਜੋ ਉਹਨਾਂ ਦੇ ਜੀਵਨ ਬਾਰੇ ਅਤੇ ਗੁਰਮੁਖ ਬਾਰੇ ਜੋ ਚਾਨਣਾ ਸਾਨੂੰ ਕੀਤਾ, ਸਾਰੀ ਸੰਗਤ ਦਾਸ ਵੀ ਉਹਨਾਂ ਦੇ ਧੰਨਵਾਦੀ ਹਾਂ, ਕਿਉਂਕਿ ਜੋ ਕੁਝ ਵੀ ਸਾਨੂੰ ਸਿੱਖਣ ਨੂੰ ਮਿਲ ਰਿਹਾ ਸੰਗਤ ਦੇ ਚਰਨਾਂ ਦੀ ਬਦੌਲਤ, ਮਹਾਂਪੁਰਸ਼ਾਂ ਦੀ ਸੰਗਤ ਕਰਕੇ ਹੀ ਇਹ ਜੋ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਦਇਆ ਦੇ ਨਾਲ
ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗ ਜਿਹੜਾ ਉਹ ਪ੍ਰਾਪਤ ਹੁੰਦਾ। ਆਹ ਹੁਣ ਜੋ ਪੰਜ ਸਿੰਘ ਮਹਾਂਕਾਲ ਸਿੰਘ ਮਹਾਂਕਾਲ ਜੋ ਸਰੂਪ ਹੈ ਜਿਹਨਾਂ ਬਾਰੇ ਬਾਬਾ ਜੀ ਨੇ ਆਪ ਜੀ ਨੂੰ ਜੋ ਵਿਚਾਰ ਸਾਂਝੀ ਕੀਤੀ ਹੈ ਅਤੇ ਉਹ ਨਵਾਂ ਪੁਰਸ਼ਾਂ ਦੇ ਸਤਿਕਾਰ ਵਾਸਤੇ ਜੋ ਮਹਾਂਕਾਲ ਸਿੰਘ ਦਾ ਸਤਿਕਾਰ ਹੁੰਦਾ ਪੰਜ ਸਿੰਘਾਂ ਵੱਲੋਂ ਉਹਨਾਂ ਨੂੰ ਜੋ ਉਹ ਸਰੂਪ ਆ ਉਹਦੀ ਜਿਹੜੀ ਬਖਸ਼ਿਸ਼ ਹੈ ਬਾਬਾ ਜੀ ਨੂੰ ਉਹ ਕੀਤੀ ਜਾਵੇਗੀ ਜੀ। ਆਓ ਆਪਾਂ ਬੇਨਤੀ ਬਾਬਾ ਜੀ ਨੂੰ ਕਿ ਉਹ ਗੁਰੂ ਘਰ ਦੀ ਬਖਸ਼ਿਸ਼ ਸਰੂਪ ਆ ਜੋ ਪ੍ਰਾਪਤ ਕਰਨ ਦੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।